वाहिगुरु जी का खालसा वाहिगुरु जी की फतेह। धन गुरु रामदास जी, धन बाबा दीप सिंह जी, सतसंग जी, ये जरूरी मैसेज नूं सुनियो भी और शेयर भी करियो। मेरी बेनती, जदों भी अमृतसर साहब आओ, जिन्नी वारी भी आओ, बाबा दीप सिंह चैरिटेबल ट्रस्ट दाताबंदी छोड़ पब्लिक स्कूल राम तीर्थ रोड विखे जरूर चरण पा के जाया करो और अपनी अखां नाल वेखो किवें इत्थे सेवावां दा कुंभ चल रहा है। मैं जिहड़ी विशेष बेनती करन लगा, इहनूं ध्यान नाल सुणियो। साढ़े कोल जदों वड्डे पद्धर दे उत्ते असी कोई समागम करते हैं, चुपहरा जपतप समागम जां कोई रहिण सभाई समागम करते हैं, साढ़े कोल संगत नूं बिठाउण वास्ते वड्डा हाल नहीं सी। इसे चीज़ नूं मुख रख के बाबा दीप सिंह जी की कृपा का सदका इस जगह दे उत्ते राम तीर्थ रोड दे उत्ते जिथे सेवावां दे बेअंत कार्य चल रहे ने, हुण एक नवा उपराला किया गया, घट तो घट 7-8 हज़ार संगत बैठ सके। एडा वड्डा विशाल दीवान हाल जो बनाया जा रहा है और इहदी जो उसारी है जोरां शोरां ते शुरू हो चुकी है। मेरी सारे परिवारक मैंबरां दे चरणां दे विच सनेमर बेनती प्यारे हो, बाकी दे सारे खर्चियां नूं संकोच के आप जी घट तो घट एक मैंबर एक तेरी दी हाजरी जरूर लावे 1300 दी, और जिन्हां नूं पिता जी ने वध समर्था दित्ती है, भावें 2 तेरियां, 10 तेरियां, 50 तेरियां, 100 तेरियां, जिन्ना भी तुसीं वध तों वध सहयोग दे सकदे हो ना जरूर देना, क्योंकि एक करोड़ों का प्रोजैक्ट है और ये कोई मेरा निजी काम नहीं, ये संगत दे कारज ने, पंथ दे कारज ने और ये गुरु रामदास ते बाबा दीप सिंह जी दे कारज ने। ये तुसी सारिया ने मोढ़े नाल मोढ़ा जोड़ के साथ देना और ये किसे ने भी ढिल मठ नहीं करनी, क्योंकि ये बाबा आनंद सिंह साहब का वचन है, महापुरखों का वचन है। कहिंदे जदों तुसी संगत दे कारज दे लई कुछ करदे हो ना, संगत दी फिकर करदे हो, क्योंकि इत्थे संगत ने बहना है, संगत ने कीर्तन नाल जुड़ना है, जदों तुसी संगत दा ख्याल रखदे हो ते गुरु रामदास बाबा दीप सिंह तुहाडा ख्याल रखदे ने। तुसी संगत दे बहन दी जगह दे विच अपना हिस्सा तिल फुल पा दिओ, तुहाडे लोक परलोक दे विच पर्दे टक्कण दी जिम्मेवारी गुरु रामदास अपने सिर ते लै लैणगे। भागां वालिओ, इह मेरी निम्रता सहित बेनती है, जो ये वड्डा यग मेरे मन की भावना जल्दी तो जल्दी ये हाल बन के तैयार होवे और संगतां इहदे विच कथा कीर्तन सुनन लाभ लैण। और ये इच्छा है दास दी कि जिहड़ा बिल्कुल भी दसवंद नहीं ना कढ़दा, वह भी जदों अपने जो जेब खर्चे दे विचों दसवंद कढ़ के इस सेवा दे कुंभ दे विच हिस्सा पाएगा, किसी ना किसी ढंग नाल उहदी भी सांझ गुरु रामदास दे नाल बाबा दीप सिंह दे नाल बन जाएगी। आओ भागां वालिओ, ए सारे कारजां नूं संकोच के मोढे नाल मोढा जोड़ के ये पंथक कारज दे विच सहयोग देण दा समां है। जिवें बाबा सेवा सिंह जी महापुरख, गुरु के महल दी उसारी चल रही सी ते ओह रिक्शियां वालियां दे कोल सेवा इकट्ठी करन वास्ते तुर पए ते सेवादारा ने कहा, महापुरखो आप जी रिक्शे वालियां दे कोलों सेवा इकट्ठी कर रहे हो, कोई 25 पैसे दे रहा, कोई 50 पैसे, कोई 1 रुपया, साढ़े कोल ते इन्ने वड्डे वड्डे संगी बैठे ने, कोई 5 हज़ार देंदा, 10 हज़ार, कोई 1 लाख रुपया दे रहा, ये रिक्शे वालियां कोलों इदां सेवा क्यों इकट्ठी कर रहे। तो बाबा सेवा सिंह जी महापुरखां ने बचन किया, कहन लगे प्यारे आ, असी चाहुंदे आ कि ये रिक्शे वाले का भी किसी ना किसी ढंग नाल भला हो जाए। कहिंदे जदों इहदे दित्ते दसवंद विच्चों 2 इट्टां भी गुरु के महल की कार सेवा दे विच लग गई, उसारी दे विच लग गई, उस इमारत दे विच लग गई, तो इहदी भी सांझ गुरु तेग बहादुर साहब दे घर दे नाल बन जाएगी। तो आओ गुरु रामदास बाबा दीप सिंह दे घर दे नाल सांझ बनाउण दा वेला आया, वध तों वध आप जीआं ने सहयोग करना। TV स्क्रीन दे उत्ते नंबर चलते ने, इन्हां नंबरां दे उत्ते आप जी ने जो अपनी सेवा Paytm, गूगल पे, फोनपे भी कर सकते हो और अकाउंट डिटेल भी TV स्क्रीन दे उत्ते चल रही स्क्रीनशॉट लै लो, इहदी फोटो खिंच लो और अपनी सेवा तुसीं इन्हां अकाउंटां दे विच पा के सानू दिते हुए नंबरां दे उत्ते मैसेज जरूर कर देना, असीं इन्नी सेवा जो भेजी है ट्रस्ट नूं तां जो तुहानूं रसीद ते सत्कार समय सिर पहुँचाया जा सके। और एक विशेष बेनती, आप जी इस सेवावां दे कारजां दे विच पक्के महीनावारी डोनर भी बन सकते हो कि हर महीने असी ट्रस्ट नूं इन्ना दसवंद भेजना ही भेजना है। वह नंबर भी तुहाडे TV स्क्रीन दे उत्ते फ्लैश हो रहा है, आप जी इस नंबर दे उत्ते फोन करके मैसेज करके कि असी इन्ना दसवंद हर महीने ट्रस्ट नूं भेजिया करांगे, आप जी अपना मैसेज दिओ और साढ़े वल्लों तुहानूं फिर डोनर नंबर दे दिता जाएगा कि तुहाडा इन्ना नंबर डोनर है, फिर उस मुताबक तुसी हर महीने अपनी सेवा
ट्रस्ट के अकाउंट के पा सकते हो। ये मेरी बेनती मोढ़े नाल मोढ़ा जोड़ के आओ इस मुहिम के शामिल होइए। वाहिगुरू जी का खालसा वाहिगुरू जी की फतेह। वाहिगुरू जी का खालसा वाहिगुरू जी की फतेह। धन गुरु रामदास जी, धन बाबा दीप सिंह जी, सतसंग जी, बेनती आप जी के चरणों के दास का बेटा हर सह सिंह और बेटी हर सिफत कौर दोवें ने यूट्यूब के उत्ते चैनल बनाए ने, हर सह सिंह वलॉग्स ते हर सिफत कौर। मेरी बेनती ये दोवें चैनलों सबसक्राइब भी करना और अगे शेयर भी करना। जेडे साड़ी फैमिली दे नाल जुड़ना चाहते ने, परिवारक मैंबर बनना चाहते ने, जरूर इस चैनल नू सबसक्राइब करो। दोवें चैनलों के उत्ते रोज़ बच्चे नवे नवे वलॉग पाते हैं और संगतां बड़ियां असीसां दे रही, बड़ा प्यार दे रही ने। यह बेनती भुल्यो ना, हर सह सिंह वलॉग्स ते हर सिफत कौर वलॉग ये चैनल नू सबसक्राइब जरूर करो। वाहिगुरू जी का खालसा वाहिगुरू जी की फतेह। भाई अमनदीप सिंह जी नू आप जी सोशल मीडिया ते भी फॉलो कर सकते हो जी। भाई साहिब दे रोजाना दे समागमां दी जानकारी अते आप सवरो परिवार सवारो समाज आपे ही सवर जाएगा। इस प्रचार दा हिस्सा बनन दे लई आप जी 7274000061 इस नंबर ते अपना नाम अते अपने शहर दा नाम लिख के व्हाट्सएप करो अते ए नंबर भी अपने मोबाइल ते सेव करन दी कृपालता करो जी। धन्यवाद। संगत मिले सो तरिया।
ਕਬੀਰ ਸਾਹਿਬ ਕਹਿੰਦੇ ਕੀ ਮੂੰਹ ਵਿਖਾਏਗਾ ਭਾਈ ਜਦੋਂ ਤੇਰਾ ਲੇਖਾ ਜੋਖਾ ਹੋਇਆ ਕਰਨਾਲ ਹੀ ਸਪੋਰਟ ਦੇਤੀ ਸਪੋਰਟ ਹੌਸਲਾ ਦੇਤਾ ਕਹਿੰਦੇ ਘਬਰਾਈ ਨਾ ਡੋਲੀ ਨਾ ਜੇ ਤੇਰੇ ਪੱਲੇ ਇਹ ਸੱਤ ਸੰਗਤ ਦੀਆਂ ਘੜੀਆਂ ਨੇ ਨਾ ਤੇ ਘਬਰਾਉਣ ਦੀ ਲੋੜ ਨਹੀਂ ਤੇਰਾ ਲੇਖਾ ਜੋਖਾ ਕਰਨ ਵਾਲਾ ਕੋਈ ਨਹੀਂ ਜੰਮਿਆ ਜੇ ਤੇਰੇ ਕੋਲੇ ਸੰਗਤ ਦੀਆਂ ਘੜੀਆਂ ਨੇ ਤੇ ਦਰਗਾਹ ਵਿੱਚ ਬਾਹਾਂ ਮਾਰਦਾ ਹੀ ਜਾਏਗਾ ਜਦੋਂ ਵੀ ਸੰਗਤ ਚ ਬੈਠੋ ਨਾ ਇਹ ਸ਼ਰਧਾ ਨਾਲ ਬੈਠੋ ਇਹ ਉਹ ਹੀ ਘੜੀਆਂ ਨੇ ਜਿਨ੍ਹਾਂ ਘੜੀਆਂ ਦਾ ਸਦਕਾ ਮੇਰੇ ਰੋਕੇ ਕੰਮ ਵੀ ਚੱਲਣੇ ਨੇ ਇਹ ਉਹ ਹੀ ਘੜੀਆਂ ਨੇ ਜਿਨ੍ਹਾਂ ਘੜੀਆਂ ਦਾ ਸਦਕਾ ਮੇਰੇ ਬੱਚਿਆਂ ਨੇ ਵੀ ਮੇਰੇ ਕਹਿਣੇ 'ਚ ਆਉਣਾ ਇਹ ਉਹ ਹੀ ਘੜੀਆਂ ਨੇ ਜਿਨ੍ਹਾਂ ਘੜੀਆਂ ਦਾ ਸਦਕਾ ਗੁਰੂ ਰਾਮਦਾਸ ਨੇ ਮੇਰੀਆਂ ਇਕੱਲੇ ਦੀਆਂ ਝੋਲੀਆਂ ਨਹੀਂ ਭਰਨੀਆਂ ਮੈਨੂੰ ਝੋਲੀਆਂ ਭਰਨ ਵਾਲਾ ਬਣਾ ਦੇਣਾ ਮੇਰੇ ਜਾਣ ਤੋਂ ਪਹਿਲਾਂ ਹੀ ਇਹ ਘੜੀਆਂ ਦਰਗਾਹ ਵਿੱਚ ਪਹਿਲੇ ਪਹੁੰਚ ਜਾਣੀਆਂ ਇਹ ਉਹ ਘੜੀਆਂ ਇਹ ਉਹ ਵਪਾਰ ਹੈ ਛੋਟੀ ਗੱਲ ਨਹੀਂ ਆਪਣੇ ਪ੍ਰਬੰਧਕਾਂ ਨੇ ਉਪਰਾਲਾ ਕੀਤਾ ਸੁਣਿਆ ਕਿੰਨੇ ਬੋਰਡ ਲਾਏ ਹੋਣਗੇ ਕਿੰਨੇ ਪਿੰਡਾਂ ਦੇ ਵਿੱਚ ਸੁਨੇਹੇ ਦਿੱਤੇ ਹੋਣਗੇ ਹੁਣ ਸੁਣਨ ਵਾਲੀ ਗੱਲ ਜੇ ਪਿਆਰੇ ਉਹ ਕਈਆਂ ਨੇ ਇਹ ਬੋਰਡ ਵੇਖ ਕੇ ਨਾ ਅੱਖਾਂ ਉੱਧਰ ਕਰ ਲਈਆਂ ਹੋਣਗੀਆਂ ਬੜੇ ਪ੍ਰੋਗਰਾਮ ਹੁੰਦੇ ਰਹਿੰਦੇ ਨੇ ਨਾ ਵੀ ਗਏ ਕੀ ਫਰਕ ਪੈ ਜਾਣਾ ਮੋਬਾਈਲਾਂ 'ਚ ਮੈਸੇਜ ਵੀ ਪਹੁੰਚੇ ਹੋਣਗੇ ਕਈਆਂ ਨੇ ਡਿਲੀਟ ਕਰਤੇ ਹੋਣੇ ਜਾਂ ਉਹਨੇ ਇਗਨੋਰ ਕਰਤੇ ਹੋਣੇ ਬੜੇ ਪ੍ਰੋਗਰਾਮ ਹੁੰਦੇ ਰਹਿੰਦੇ ਨੇ ਪ੍ਰਬੰਧਕਾਂ ਨੇ ਉਦਮ ਬੜਾ ਸੋਹਣਾ ਕੀਤਾ ਹਜ਼ਾਰਾਂ ਤੱਕ ਸੁਣਿਆ ਪਹੁੰਚਾਇਆ ਪ੍ਰੋਗਰਾਮ ਦਾ ਪਰ ਜਿੰਨਿਆਂ ਤੱਕ ਪਹੁੰਚਿਆ ਸਾਰੇ ਨਹੀਂ ਨਾ ਆਏ ਸਾਰੇ ਨਹੀਂ ਆ ਪਾਏ ਕਈ ਇਹੋ ਜਿਹੇ ਹੋਣਗੇ ਜਿਨ੍ਹਾਂ ਦਾ ਆਉਣ ਦਾ ਇੱਥੇ ਪ੍ਰੋਗਰਾਮ ਹੀ ਨਹੀਂ ਸੀ ਅਚਾਨਕ ਬਣ ਗਿਆ ਨਹੀਂ ਮੈਂ ਜਾਣਾ ਹੀ ਹੈ ਆਖੋ ਧੰਨ ਗੁਰੂ ਰਾਮਦਾਸ ਜੀ ਗੁਰੂ ਰਾਮਦਾਸ ਅਚਾਨਕ ਬਣ ਗਿਆ ਹੋਏਗਾ ਪ੍ਰੋਗਰਾਮ ਅਚਾਨਕ ਹੈ ਤੇ ਕਈ ਇਹੋ ਜਿਹੇ ਵੀ ਹੋਣਗੇ ਜਿਨ੍ਹਾਂ ਨੇ ਹਫ਼ਤੇ ਤੋਂ ਪਲੈਨਿੰਗ ਕੀਤੀ ਹੋਏਗੀ ਅਸੀਂ ਜਾਣਾ ਉਹ ਆ ਹੀ ਨਹੀਂ ਪਾਏ ਸੱਚਾਈ ਕਹਿ ਲਿਆ ਸੱਚਾਈ ਵਾਹ ਵਾਹ ਇਹ ਭੈਣਾਂ ਹੱਥ ਖੜੇ ਕਰ ਰਹੀਆਂ ਅਚਾਨਕ ਕਿਹਦੇ ਬਣਿਆ ਵਾਹ ਦੇਖੋ ਸੁਣਿਓ ਕਈ ਇਹੋ ਜਿਹੇ ਹੋਣਗੇ ਜਿਨ੍ਹਾਂ ਨੇ ਪਲੈਨਿੰਗ ਕੀਤੀ ਅਸੀਂ ਜਾਣਾ ਆ ਨਹੀਂ ਪਾਏ ਸਰੀਰ ਢਿੱਲਾ ਹੋ ਗਿਆ ਜਾਂ ਕੋਈ ਮੁਸ਼ਕਲ ਪੈ ਗਈ ਪਰ ਕਈ ਇਹੋ ਜਿਹੇ ਜਿਨ੍ਹਾਂ ਦਾ ਪ੍ਰੋਗਰਾਮ ਨਹੀਂ ਅਚਾਨਕ ਆ ਗਏ ਇਹਦਾ ਮਤਲਬ ਪਤਾ ਕੀ ਹੈ ਇਹ ਸੰਗਤ ਦੇ ਵਿੱਚ ਆਇਆ ਤੇ ਉਹੋ ਹੀ ਹੈ ਆਇਆ ਤੇ ਉਹ ਹੀ ਹੈ ਜਿਹਨੂੰ ਮੇਰੇ ਗੁਰੂ ਰਾਮਦਾਸ ਜੀ ਨੇ ਆਵਾਜ਼ ਮਾਰ ਕੇ ਬੁਲਾਇਆ ਹੈ ਜਕਾਰਾ ਤੁਹਾਡਾ ਆਇਆ ਪਰ ਥੋੜਾ ਜਿਹਾ ਢਿੱਲਾ ਆਇਆ ਗੱਜ ਕੇ ਜਕਾਰਾ ਲਾਓ ਇਸ ਸੰਗਤ ਵਿੱਚ ਆਇਆ ਉਹੀ ਹੈ ਜਿਹਨੂੰ ਗੁਰੂ ਰਾਮਦਾਸ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੇ ਬਾਬਾ ਦੀਪ ਸਿੰਘ ਜੀ ਨੇ ਆਵਾਜ਼ ਮਾਰ ਕੇ ਬੁਲਾਇਆ ਤੇ ਹੁਣ ਤੁਸੀਂ ਸਿਆਣੇ ਹੋ ਜਦੋਂ ਤੁਸੀਂ ਕਿਸੇ ਨੂੰ ਸਪੈਸ਼ਲ ਬੁਲਾਓ ਆਪਣੇ ਘਰ ਜਦੋਂ ਉਹਨੂੰ ਤੋਰਨ ਲੱਗਦੇ ਹੋ ਨਾ ਖਾਲੀ ਥੋੜੀ ਤੋਰਦੇ ਹੋ ਆਪਣੀ ਬਿਰਤ ਮੁਤਾਬਕ ਕੋਈ ਫਲ ਫਰੂਟ ਦਿੰਦੇ ਹੋ ਕੋਈ ਮਾਇਆ ਦਿੰਦੇ ਹੋ ਕੋਈ ਉਹਦੇ ਕੱਪੜੇ ਲੀੜੇ ਉਹਨੂੰ ਲੈ ਕੇ ਦਿੰਦੇ ਕੋਈ ਸੋਨੇ ਦੀ ਚੀਜ਼ ਜਿਵੇਂ ਜਿਵੇਂ ਕਿਸੇ ਦੀ ਸਮਰੱਥਾ ਤੋਰਨ ਲੱਗਿਆ ਮਹਿਮਾਨਾਂ ਨੂੰ ਭਰ ਕੇ ਹੀ ਤੋਰਦਾ ਕਿਉਂ ਇਹ ਮੇਰੇ ਖਾਸ ਸੱਦੇ ਤੇ ਆਇਆ ਖਾਸ ਸੱਦੇ ਤੇ ਵੇਖੋ ਅਸੀਂ ਕਿਸੇ ਨੂੰ ਖਾਸ ਸੱਦੇ ਤੇ ਬੁਲਾਈਏ ਉਹਨੂੰ ਤੋਰਨ ਲੱਗਿਆ ਭਰ ਕੇ ਤੋਰਦੇ ਹਾਂ ਅੱਜ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਨੇ ਸਾਨੂੰ ਖਾਸ ਸੱਦੇ ਤੇ ਬੁਲਾਇਆ ਤੇ ਜਾਣ ਲੱਗਿਆ ਸਾਨੂੰ ਖਾਲੀ ਥੋੜੀ ਤੋੜਨਗੇ ਉਹ ਜਾਣ ਲੱਗਿਆ ਆਪਣੀਆਂ ਬਖਸ਼ਿਸ਼ਾਂ ਦੀਆਂ ਮੁੱਠਾਂ ਖੋਲ ਕੇ ਹੀ ਸਾਨੂੰ ਤੋਰਨਗੇ ਬਸ ਇਹ ਵਿਸ਼ਵਾਸ ਨਾਲ ਬਹਿਣਾ ਇਹ ਸ਼ਰਧਾ ਨਾਲ ਬਹਿਣਾ ਇੱਥੇ ਅਸੀਂ ਟਾਈਮ ਪਾਸ ਕਰਨ ਨਹੀਂ ਆਪਣੇ ਸਮੇਂ ਨੂੰ ਸਫਲਾ ਕਰਨ ਵਾਸਤੇ ਬੈਠੇ ਹਾਂ ਪਾਸ ਕਰਨ ਵਾਸਤੇ ਨਹੀਂ ਸਫਲ ਕਰਨ ਵਾਸਤੇ ਬੈਠੇ ਹਾਂ ਤੇ ਲਾ ਦੇ ਇੱਕ ਵਾਰੀ ਜ਼ੋਰ ਕਿ ਕਬੀਰ ਸਾਹਿਬ ਕਹਿ ਰਹੇ ਕਹਿੰਦੇ ਕੀ ਮੂੰਹ ਖਾਏਗਾ ਭਾਈ ਜਦੋਂ ਤੇਰਾ ਲੇਖਾ ਜੋਖਾ ਹੋਣਾ ਤੇ ਨਾਲ ਹੀ ਫਿਰ ਹੌਸਲਾ ਦੇ ਦਿੱਤਾ ਕਹਿੰਦੇ ਚਪੇੜ ਥੋੜੀ ਜ਼ੋਰ ਦੀ ਵੱਜ ਗਈ ਹੈ ਚਲੋ ਹੁਣ ਸਪੋਰਟ ਦੇ ਦੀ ਹੈ
ਕਹਿੰਦੇ ਘਬਰਾ ਨਾ, ਜੇ ਤੇਰੇ ਪੱਲੇ ਆ ਸੱਤ ਸੰਗਤ ਦੀਆਂ ਘੜੀਆਂ ਨੇ ਨਾ, ਫਿਰ ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਫਿਰ ਤੇ ਦਰਗਾਹ ਵਿੱਚ ਬਾਹਾਂ ਮਾਰਦਾ ਹੀ ਜਾਏਗਾ। ਕਿਵੇਂ ਕਹਿ ਰਹੇ ਪੜੇ ਹੋ ਧਰਮ ਰਾਏ ਚੰਬਲੇ ਖਾਵਾਂਗੇ ਸੁਣਨੀ ਚਾਹੁੰਦਾ ਗੁਰੂ।
ਸੱਚਖੰਡ ਹੈ ਵਾਹਿਗੁਰੂ ਵਾਹਿਗੁਰੂ ਵੀਰੋ ਤੁਸੀਂ ਹੋਰ ਥੋੜਾ ਜਿਹਾ ਜ਼ੋਰ ਲਾਓ ਵਾਹਿਗੁਰੂ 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 ਤੁਹਾਡੇ ਵਿੱਚ ਗੁਰੂ ਰਾਮਦਾਸ ਬੋਲ ਰਹੇ ਵਾਹਿਗੁਰੂ ਤੁਹਾਡੇ ਵਿੱਚ ਬਾਬਾ ਦੀਪ ਸਿੰਘ ਜੀ ਬੋਲ ਰਹੇ ਸੰਗ ਨਾਲ ਲੱਭੇ ਬਿਨ ਸੰਗਤ ਮੈਂ ਪਰਿਜੈ ਘੜੀਆਂ ਦਾ ਵੀ ਫਿਕਰ ਰੱਖਿਆ ਕਰੋ ਉੱਥੇ ਤੇ ਪੁੰਨ ਘਟਣੇ ਨੇ ਇੱਥੇ ਤੇ ਪੁੰਨ ਵਧਣੇ ਨੇ ਤੇ ਇਹ ਉਹ ਸਮਾਂ ਦਰਗਾਹੀ ਸਮਾਂ ਜਿਹੜਾ ਕਰੋੜਾਂ ਰੁਪਈਏ ਦੇ ਕੇ ਵੀ ਦੁਬਾਰਾ ਹੱਥ ਨਹੀਂ ਜੇ ਆਉਣਾ ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਤਿੰਨ ਚਾਰ ਸੌ ਦਾ ਫਿਕਰ ਕਰਦੇ ਆ ਪਰ ਆ ਕਰੋੜਾਂ ਰੁਪਈਏ ਦੇ ਕੇ ਵੀ ਜਿਹੜਾ ਸਮਾਂ ਹੱਥ ਨਹੀਂ ਆਉਣਾ ਇਹਦਾ ਵੀ ਫਿਕਰ ਕਰੀਏ ਫਿਕਰ ਚੜ੍ਹਦੀ ਕਲਾ ਨਾਲ ਮੈਂ ਅੱਜ ਬੱਪੂ ਜੀ ਸੇਵਾ ਲੈਣ ਇਹ ਬੇਨਤੀਆਂ ਕਰਨੀਆਂ ਨੇ ਸਮੇਂ ਦੇ ਵਿੱਚ ਰਹਿ ਕੇ ਕਿ ਆ ਸੰਗਤ ਦੀਆਂ ਘੜੀਆਂ ਜਿੰਨੀਆਂ ਵੀ ਇਕੱਠੀਆਂ ਕਰ ਸਕਦੇ ਹਨ ਕਰਿਆ ਕਰੋ ਇਹ ਬੇਨਤੀ ਹੈ ਇਹ ਦਰਗਾਹੀ ਘੜੀਆਂ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਵੇਲੇ ਨਾ ਦੋ ਮਿੱਤਰ ਸੀ ਬਚਪਨ ਦੇ ਸਾਥੀ ਦੋਵੇਂ ਗੱਲ ਸੁਣਨ ਵਾਲੀ ਜੀ ਵੱਡੇ ਹੋਏ ਰਸਤੇ ਬਦਲ ਗਏ ਇੱਕ ਗੁਰੂ ਨਾਨਕ ਦੀ ਸੰਗਤ ਕਰਦਾ ਹੈ ਤੇ ਇੱਕ ਵੇਸਵਾ ਦੇ ਕੋਠੇ ਵੱਲ ਜਾਂਦਾ ਹੈ ਮਾੜੇ ਕਰਮ ਕਰਦਾ ਹੈ ਸਮਾਂ ਇੱਕੋ ਹੀ ਸੀ ਉਹ ਮਾੜੇ ਕਰਮ ਭੋਗ ਭੋਗਣ ਵਾਸਤੇ ਜਾਂਦਾ ਉਹ ਸੰਗਤ ਵਿੱਚ ਮਹਾਂਪੁਰਖਾਂ ਦੇ ਮਹਾਰਾਜ ਜੀਆਂ ਦੇ ਕੀਰਤਨੀਆਂ ਦੇ ਬਚਨ ਸੁਣਨ ਜਾਂਦਾ ਹੈ ਮਹਾਰਾਜ ਦੇ ਬਚਨ ਸੁਣਨ ਵਾਸਤੇ ਤੇ ਇੱਕ ਚੌਰਾਹਾ ਸੀ ਚੌਰਾਹੇ ਤੋਂ ਉਹਨਾਂ ਦੋਵਾਂ ਦੇ ਰਸਤੇ ਵੱਖਰੇ ਹੁੰਦੇ ਸੀ ਦੋਵਾਂ ਨੇ ਆਪਸ ਵਿੱਚ ਸੈਟਿੰਗ ਕੀਤੀ ਸੀ ਕਿ ਜਿਹੜਾ ਪਹਿਲੇ ਆ ਜਾਏ ਉਹ ਇੱਥੇ ਦੂਜੇ ਦਾ ਇੰਤਜ਼ਾਰ ਕਰੇਗਾ ਗੱਲ ਸੁਣਨ ਵਾਲੀ ਚਾਹੀਦੀ ਦੋਵੇਂ ਜਾਣੇ ਇੱਕ ਦਿਨ ਗਏ ਇੱਕ ਗੁਰੂ ਨਾਨਕ ਦੀ ਸੰਗਤ ਕਰਦਾ ਹੈ ਇੱਕ ਵੇਸਵਾ ਗਾਮੀ ਹੈ ਵੇਸਵਾ ਦੇ ਕੋਠੇ ਵੱਲ ਗਿਆ ਅੱਜ ਵੇਸਵਾ ਮਿਲੀ ਨਹੀਂ ਤੇ ਉਹ ਪਹਿਲੇ ਆ ਗਿਆ ਪਹਿਲੇ ਚੁਰਾਹੇ ਵਿੱਚ ਆ ਕੇ ਬਹਿ ਗਿਆ ਸ਼ਰਤ ਸੀ ਦੋਵਾਂ ਦੀ ਇੱਕ ਆਪਸ 'ਚ ਇਹ ਪਿਆਰ ਨਾਲ ਗੱਲਬਾਤ ਹੋਈ ਸੀ ਜਿਹੜਾ ਪਹਿਲੇ ਆਵੇ ਇੱਥੇ ਇੰਤਜ਼ਾਰ ਕਰੇਗਾ ਘਰ ਇਕੱਠੇ ਜਾਣ ਦਾ ਜਦੋਂ ਪਹੁੰਚਿਆ ਨਾ ਦਰਖਤ ਦੇ ਹੇਠਾਂ ਬੈਠਾ ਤੇ ਆਮ ਬੰਦੇ ਦਾ ਸੁਭਾਅ ਹੈ ਜਦੋਂ ਵਿਹਲਾ ਬੈਠਾ ਹੋਵੇ ਕਿਤੇ ਜ਼ਮੀਨ ਤੇ ਤੇ ਇਦਾਂ ਹੱਥ ਨਾਲ ਨਾ ਮਿੱਟੀ ਨੂੰ ਪਰੇ ਕਰਨ ਲੱਗ ਪੈਂਦਾ ਮਿੱਟੀ ਨਾਲ ਵੀ ਕਈ ਵਾਰੀ ਖੇਡਣ ਲੱਗ ਪੈਂਦਾ ਹੱਥ ਖਾਲੀ ਨੀ ਕਈ ਵਾਰੀ ਬੰਦੇ ਦੇ ਰਹਿੰਦੇ ਕੁੱਝ ਨਾ ਕੁੱਝ ਕਰੀ ਜਾਂਦਾ ਸੁਣਿਆ ਉਹਨੇ ਕੀਤਾ ਕਿ ਮਿੱਟੀ ਨੂੰ ਨਾ ਪਛਾਣ ਕਰਨਾ ਸ਼ੁਰੂ ਕਰਤਾ ਤੇ ਪਛਾਣ ਕਰਦਿਆਂ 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 ਮਿੱਟੀ ਜਦੋਂ ਬਹੁਤੀ ਪਛਾਣ ਹੋਈ ਤੇ ਕੀ ਵੇਖਦਾ ਇੱਕ ਨਾ ਮੋਹਰ ਲੱਭੀ ਸੋਨੇ ਦੀ ਬੜਾ ਖੁਸ਼ ਬੜਾ ਪ੍ਰਸੰਨ ਕਹਿੰਦਾ ਮੈਂ ਮਾੜੇ ਕੰਮ ਕਰਦਾ ਮੈਨੂੰ ਤੇ ਸੋਨੇ ਦੀ ਮੋਹਰ ਲੱਭ ਪਈ ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਪਿਆਰ ਨਾਲ ਆਖੋ ਨਾ ਜੀ ਧੰਨ ਬਾਬਾ ਕਹਿੰਦਾ ਮੈਂ ਮਾੜੇ ਕੰਮ ਕਰਦਾ ਮੈਨੂੰ ਸੋਨੇ ਦੀ ਮੋਹਰ ਲੱਭੀ ਕਈ ਵਾਰੀ ਅਸੀਂ ਕਹਿੰਦੇ ਹਾਂ ਨਾ ਫਲਾਣਾ ਤੇ ਮਾੜੇ ਕੰਮ ਕਰਦਾ ਉਹ ਤੇ ਫਲੀ ਜਾਂਦਾ ਫਲਾਣਾ ਸੰਗਤ ਕਰਦਾ ਉਹਦੇ ਉੱਤੇ ਤੇ ਕਸ਼ਟ ਆਈ ਜਾਂਦੇ ਗੱਲ ਸੁਣਿਓ ਅੱਜ ਉਹ ਵੀ ਗੱਲ ਦਾ ਜਵਾਬ ਮਿਲਣਾ ਜੀ ਹੁਣ ਜਦੋਂ ਉਹਨੂੰ ਸੋਨੇ ਦੀ ਮੋਹਰ ਲੱਭੀ ਨਾ ਉਹਨੇ ਹੋਰ ਮਿੱਟੀ ਪਛਾਣ ਕੀਤੀ ਤੇ ਕੀ ਵੇਖਦਾ ਥੱਲਿਓ ਇੱਕ ਨਾ ਗਾਗਰ ਲੱਭੀ ਘੜਾ ਲੱਭਿਆ ਕੋਲਿਆਂ ਦੇ ਨਾਲ ਭਰਿਆ ਪਿਆ ਪਰ ਉੱਪਰ ਇੱਕ ਮੋਹਰ ਹੈ ਸੋਨੇ ਦੀ ਕਹਿੰਦਾ ਚੱਲ ਕੋਈ ਨੀ ਅੱਜ
मोर लबी सोने दी। थोड़ा समा बीतिया जेड़ा एदा मित्र गया सी गुरु नानक दी संगत करन, वो वापस आ रहे हैं ते लंगड़ा के तुरदा है, पैर दे विच कंडा चुभिया होया, पैर लहू लुहान होया, इन्ना ज्यादा तकलीफ दे विच जदों आया ना उत्थे ते ये हस पिया, कहिंदा वेख तू रोज संगत करदा है, तेरे ते कंडा चुभ गया, मैं माड़े कम करदा मैनू ये मोर लबी है। ਉਹਦੇ ਅੰਦਰ ਵੀ ਥੋੜੀ ਜਿਹੀ ਗੱਲ ਆ ਗਈ, ਕਹਿੰਦਾ ਗੱਲ ਤੇ ਸਹੀ ਹੈ, ਤੂੰ ਰੋਜ਼ ਮਾੜੇ ਕਰਮ ਕਰਦਾ ਤੈਨੂੰ ਸੋਨੇ ਦੀ ਮੋਹ, ਮੈਂ ਕੀਰਤਨ ਸੁਣਨ ਜਾਂਦਾ ਗੁਰੂ ਨਾਨਕ ਦੇ ਦਰਸ਼ਨ ਕਰਦਾ ਮੇਰੇ ਪੈਰ ਤੇ ਕੰਡਾ। ਕਹਿੰਦੇ ਆ ਇਹਦਾ ਜਵਾਬ ਗੁਰੂ ਨਾਨਕ ਕੋਲੋਂ ਹੀ ਪੁੱਛਦੇ, ਜਦੋਂ ਦੋਵੇਂ ਜਾਣੇ ਗਏ ਨਾ ਤੇ ਗੁਰੂ ਨਾਨਕ ਪਾਤਸ਼ਾਹ ਸਾਈ ਕੋਲੋਂ ਜਦੋਂ ਪੁੱਛਿਆ ਤੇ ਬਾਪੂ ਜੀ ਨੇ ਫਿਰ ਆਪਣੀ ਮੁਬਾਰਕ ਰਸਨਾ ਤੋਂ ਜਵਾਬ ਪਤਾ ਕੀ ਦਿੱਤਾ, ਜਿਹਨੂੰ ਲੱਭੀ ਸੀ ਨਾ ਸੋਨੇ ਦੀ ਮੋਹਰ, ਮਹਾਰਾਜ ਕਹਿੰਦੇ ਕੱਲੀ ਮੋਹਰ ਲੱਭੀ ਕਿ ਕੁਝ ਹੋਰ ਵੀ? ਮਹਾਰਾਜ ਥੱਲੇ ਗਾਗਰ ਸੀ ਕੋਲਿਆਂ ਨਾਲ ਭਰੀ ਹੋਈ। ਮਹਾਰਾਜ ਕਹਿੰਦੇ ਪਿਆਰਿਆ ਅਜੇ ਤੱਕ ਲੱਗਦਾ ਤੂੰ ਸਮਝ ਨਹੀਂ ਪਾਇਆ, ਕਹਿੰਦੇ ਤੇਰੇ ਪੁੰਨਾਂ ਦੇ ਕਰਕੇ ਅੱਜ ਤੈਨੂੰ ਸੋਨੇ ਦੀਆਂ ਮੋਹਰਾਂ ਨਾਲ ਭਰੀ ਹੋਈ ਗਾਗਰ ਲੱਭਣੀ ਸੀ, ਪਰ ਤੂੰ ਰੋਜ਼ ਮਾੜੇ ਕਰਮ ਕਰਦਾ ਰਿਹਾ, ਉਹ ਮੋਹਰਾਂ ਕੋਲਿਆਂ ਦੇ ਵਿੱਚ ਤਬਦੀਲ ਹੁੰਦੀਆਂ ਰਹੀਆਂ, ਪਰ ਤੇਰੇ ਕੋਲ ਇੱਕੋ ਹੀ ਚੰਗਾ ਕਰਮ ਪੱਲੇ ਸੀ ਕਿ ਤੂੰ ਆਪਣੇ ਉਸ ਮਿੱਤਰ ਦਾ ਇੰਤਜ਼ਾਰ ਕਰ ਰਿਹਾ ਸੀ ਜਿਹੜਾ ਰੋਜ਼ ਸੰਗਤ ਵਿੱਚ ਜਾਂਦਾ ਹੈ। ਉਹਦੇ ਸਦਕਾ ਇੱਕ ਪੁੰਨ ਦਾ ਸਦਕਾ ਅੱਜ ਤੈਨੂੰ ਉਹ ਮੋਹਰ ਮਿਲੀ ਹੈ, ਤੇ ਜੇ ਕਿਤੇ ਤੂੰ ਆਪਣੇ ਪੁੰਨ ਨਾਸ ਨਾ ਕਰਦਾ ਇਹ ਸੋਨੇ ਦੀਆਂ ਮੋਹਰਾਂ ਦਾ ਭਰਿਆ ਹੋਇਆ ਘੜਾ ਹੀ ਮਿਲਣਾ ਸੀ, ਤੇ ਆ ਜਿਹੜਾ ਤੇਰਾ ਮਿੱਤਰ ਰੋਜ਼ ਸੰਗਤ ਕਰਦਾ ਇਹਦੇ ਪੈਰਾਂ 'ਚ ਕੰਡਾ ਚੁਭਿਆ, ਇਹਦਾ ਕਾਰਨ ਅੱਜ ਇਹਨੂੰ ਸੂਲੀ ਦੀ ਮਿਲਣੀ ਸੀ ਸਜ਼ਾ, ਕਰਮ ਇਹੋ ਜਿਹਾ ਇਹਦਾ ਅੱਗੇ ਆ ਗਿਆ ਸੀ, ਪਰ ਇਹ ਰੋਜ਼ ਸੰਗਤ ਵਿੱਚ ਜਾਂਦਾ ਤੇ ਪਰਮੇਸ਼ਰ ਨਿਰੰਕਾਰ ਨੇ ਕੀਤਾ ਕਿ ਇਹਦੀ ਸੂਲੀ ਦੀ ਸਜ਼ਾ ਵਾਲਾ ਜਿਹੜਾ ਕਰਮ ਹੈ ਨਾ ਉਹ ਕੰਡਾ ਚੁਭੋ ਕੇ ਕੱਟ ਦਿੱਤਾ ਹੈ। ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਆ ਸੰਗਤ ਦੀਆਂ ਘੜੀਆਂ ਛੱਡਿਓ ਨਾ ਕਦੀ, ਜਦੋਂ ਇਹ ਸਮਾਂ ਮਿਲ ਜੇ ਨਾ ਕਦੀ ਕੀਰਤਨ ਸੁਣਨ ਦਾ, ਸੰਗਤ ਕਰਨ ਦਾ, ਇਹ ਹੱਥੋਂ ਜਾਣ ਨਾ ਦਿਆ ਕਰੋ, ਜਿਵੇਂ ਮਰਜ਼ੀ ਜਿੰਨੇ ਮਰਜ਼ੀ ਰੁਝੇਵੇਂ ਹੁਣ ਤਿਆਗ ਕਰ ਦਿਓ, ਆ ਜਾਓ ਇੱਥੇ ਬਹਿ ਜਾਓ ਆ ਕੇ ਸੰਗਤ ਵਿੱਚ, ਉਹ ਕੁਝ ਨਾ ਕੁਝ ਛਿੱਟਾ ਹੀ ਪੈਣਾ। ਚੰਗਾ ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਪਿਆਰ ਨਾਲ ਆਖੋ ਨਾ ਜੀ ਧੰਨ ਬਾਬਾ ਦੀਪ ਸਿੰਘ ਜੀ, ਫਿਰ ਆਖੋ ਧੰਨ ਬਾਬਾ ਦੀਪ ਸਿੰਘ ਜੀ। ਮੇਰੀ ਬੇਨਤੀ ਹੈ, ਬੇਨਤੀ ਆ, ਤਿੰਨ ਤੋਂ ਚਾਰ ਅਸੀਂ ਰੋਜ਼ ਸੰਗਤ ਕਰਦੇ ਦੁਪਹਿਰੀ ਪੀਟੀਸੀ ਸਿਮਰਨ ਤੇ, ਜੇ ਇੱਦਾਂ ਸੰਗਤ ਦੇ ਦਿਮਾਗ ਰੋਜ਼ ਨਹੀਂ ਮਿਲਦੇ, ਤਿੰਨ ਤੋਂ ਚਾਰ ਦੁਪਹਿਰੀ ਟੀਵੀ ਲਾ ਲਿਆ ਕਰੇ, ਬਹਿ ਜਾਇਆ ਕਰੋਗੇ, ਭਾਵਨਾ ਬਣਾਓ, ਮੈਂ ਕੀਰਤਨ ਹੀ ਸੁਣ ਰਹੀ ਹਾਂ ਜਾਂ ਸੁਣ ਰਿਹਾ, ਰਾਤੀ 10 ਤੋਂ 11 ਵੀ ਰੋਜ਼ ਚੱਲਦਾ, ਭਾਵਨਾ ਬਣਾ ਕੇ ਬਹਿ ਜਾਇਆ ਕਰੋ। ਮੈਂ ਲੱਖਾਂ ਸਰੀਰ ਇਹੋ ਜਿਹੇ ਵਿਖਾ ਸਕਦਾ ਜਦੋਂ ਦੇ ਸੰਗਤ ਨਾਲ ਜੁੜ ਗਏ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਨੇ ਮੁੱਠਾਂ ਖੋਲੀਆਂ ਹੀ ਨੇ। ਧੰਨ ਗੁਰੂ ਰਾਮਦਾਸ, ਬਾਪੂ ਕੋਲੋਂ ਖਜ਼ਾਨਾ ਲੈਣਾ ਨਾ, ਜਿੰਨੇ ਜਿੰਨੇ ਖਜ਼ਾਨਾ ਲੈਣਾ ਉਹ ਹੱਥ ਖੜੇ ਕਰੇ, ਇੱਕ ਜਕਾਰਾ ਵੀ ਲਾ ਦਿਓ ਪਿਆਰ ਨਾਲ। ਅੱਜ ਬਾਪੂ ਕੋਲੋਂ ਵੱਡਾ ਖਜ਼ਾਨਾ ਲੁੱਟ ਕੇ ਲੈ ਕੇ ਜਾਣਾ ਹੈ, ਵੱਡਾ ਖਜ਼ਾਨਾ ਨਾਮ ਦਾ, ਬੰਦਗੀ ਦਾ, ਅੰਮ੍ਰਿਤ ਵੇਲੇ ਦਾ, ਆ ਸਤ ਸੰਗਤ ਦੀਆਂ ਘੜੀਆਂ ਦਾ ਵੱਡਾ ਖਜ਼ਾਨਾ, ਤੇ ਅਰਦਾਸ ਕਰਕੇ ਜਾਣੀ ਬਾਪੂ ਜੀ ਜੋ ਮਰਜ਼ੀ ਹੋ ਜੇ ਮੇਰੀ ਜ਼ਿੰਦਗੀ ਦੇ ਵਿੱਚੋਂ ਆ ਸਤ ਸੰਗਤ ਦੀਆਂ ਘੜੀਆਂ ਨਾ ਕਿਤੇ ਨਿਕਲੀਆਂ, ਅਖੀਰਲੇ ਸਵਾਸਾਂ ਤੱਕ ਨਿਭਾ ਲੈਣਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਮੇਂ ਇੱਕ ਗੁਰਮੁਖ ਪਿਆਰਾ ਆਪਣੇ ਘਰ ਦੇ ਵਿੱਚ ਸੰਗਤ ਨੂੰ ਬੁਲਾ ਕੇ ਸੇਵਾ ਕਰਦਾ, ਸੇਵਾ ਵੀ ਕਰਦਾ, ਸੰਗਤ ਦੇ ਦਰਸ਼ਨ ਵੀ ਕਰਦਾ, ਬਹੁਤ ਸੇਵਾ ਕਰਨ ਵਾਲਾ ਸੰਗਤ ਦੀ, ਸੰਗਤ ਵਿੱਚ ਜਿੱਥੇ ਟਾਈਮ ਮਿਲਦਾ ਭੱਜ ਭੱਜ ਕੇ ਜਾਂਦਾ ਵੀ ਹੈ। ਇਹਦੇ ਅੰਦਰ ਕੁਝ ਸ਼ੰਕੇ ਆ ਗਿਆ, ਉਹ ਸ਼ੰਕੇ ਇੱਕ ਦਿਨ ਰੱਖੇ ਗੁਰੂ ਨਾਨਕ ਦੇ ਅੱਗੇ, ਮਹਾਰਾਜ ਇੱਕ ਮੇਰੀ ਬੇਨਤੀ ਹੈ। ਮਹਾਰਾਜ ਕਹਿੰਦੇ ਦੱਸੋ ਭਾਈ, ਮਹਾਰਾਜ ਦੱਸੋ ਸੰਗਤ ਵਿੱਚ ਜਾਣ ਦਾ ਕੀ ਲਾਭ ਹੈ? ਤੁਸੀਂ ਹੁਣ ਆਏ ਹੋ ਮਨ 'ਚ ਆ ਜੇ ਮੈਂ ਸੰਗਤ ਵਿੱਚ ਗਿਆ ਜਾਂ ਗਈ ਕੀ ਲਾਭ ਹੋਇਆ? ਸੁਣਨੀ ਜੀ ਅੱਜ ਗੱਲ, ਮਹਾਰਾਜ ਦੱਸੋ ਸੰਗਤ ਵਿੱਚ ਜਾਣ ਦਾ ਕੀ ਲਾਭ, ਸੰਗਤ ਦੇ ਦਰਸ਼ਨ ਕਰਨ ਦਾ ਕੀ ਲਾਭ, ਤੇ ਸੰਗਤ ਦੀ ਸੇਵਾ ਕਰਨ ਦਾ ਕੀ ਲਾਭ ਹੈ? ਤੇ ਨਿਰੰਕਾਰ ਗੁਰੂ ਨਾਨਕ
ਪਤਾ ਕੀ ਕਹਿੰਦੇ ਕਹਿੰਦੇ ਉਸ ਬੰਦੇ ਨੂੰ ਕਹਿਣ ਲੱਗੇ ਪਿਆਰੇ ਆ ਜ਼ਬਾਨ ਰਾਹੀਂ ਰਸਨਾ ਰਾਹੀਂ ਬੋਲ ਕੇ ਤੇ ਇਹਨੂੰ ਜਵਾਬ ਦਈਏ ਕਿ ਅੱਖਾਂ ਰਾਹੀਂ ਵੇਖ ਕੇ ਲੈਣਾ ਚਾਹੁੰਦੇ ਜਿੰਨਾ ਮਰਜ਼ ਅੱਖਾਂ ਰਾਹੀਂ ਵਿਖਾ ਕੇ ਦੇ ਦਿਓ ਤੇ ਥੋੜ੍ਹੀ ਤਸੱਲੀ ਜਲਦੀ ਖੋਜ ਪਰ ਕਿਤੇ ਚੰਗਾ ਫਿਰ ਕਹਿੰਦੇ ਕੱਲ ਆਪਣੇ ਘਰ ਵੱਲੋਂ ਇਸ ਇਸ ਦਿਸ਼ਾ ਵੱਲ ਨਿਕਲੀ ਅੱਗੇ ਜਾ ਕੇ ਇੱਕ ਛੱਪੜ ਆਏਗਾ ਅੱਗੇ ਇੱਕ ਦਰਖਤ ਹੋਏਗਾ ਜੋ ਕੁਝ ਵੇਖੇਗਾ ਸਾਨੂੰ ਆ ਕੇ ਦੱਸੀ ਮਹਾਰਾਜ ਦੇ ਸਮਝਾਉਣ ਦਾ ਢੰਗ ਸੀ ਕਹਿੰਦਾ ਸਤ ਬਚਨ ਜਿੱਧਰ ਮਹਾਰਾਜ ਨੇ ਇਸ਼ਾਰਾ ਕੀਤਾ ਉੱਧਰ ਨਿਕਲ ਪਿਆ ਇਹ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਇਤਿਹਾਸਕ ਵਾਰਤਾ ਹੈ ਸੁਣਿਆ ਜਦੋਂ ਨਿਕਲਿਆ ਉੱਧਰ ਆਸੇ ਪਾਸੇ ਵੇਖਦਾ ਛੱਪੜ ਵੀ ਨਜ਼ਰ ਆ ਗਿਆ ਦਰਖਤ ਵੀ ਨਜ਼ਰ ਪਰ ਹੋਰ ਕੋਈ ਨਜ਼ਰ ਨਹੀਂ ਆ ਰਿਹਾ ਕੀ ਵੇਖਦਾ ਦਰਖਤ ਦੇ ਉੱਤੇ ਦੋ ਕਾਵਾਂ ਦਾ ਇੱਕ ਜੋੜਾ ਬੈਠਾ ਦੋ ਕਾਵਾਂ ਦਾ ਬੜੀ ਇੱਧਰ ਉੱਧਰ ਭਾਲ ਕੀਤੀ ਕੋਈ ਹੋਰ ਨਜ਼ਰ ਨਾ ਆਇਆ ਆ ਗਿਆ ਗੁਰੂ ਨਾਨਕ ਮਹਾਰਾਜ ਨੂੰ ਆਇਆ ਮਹਾਰਾਜ ਕਹਿੰਦੇ ਕੁਝ ਵੇਖੀ ਮਹਾਰਾਜ ਕੁਝ ਹੋਰ ਨਹੀਂ ਦਰਖਤ ਦੇ ਉੱਤੇ ਦੋ ਕਾਂ ਬੈਠੇ ਵੇਖੇ ਸਤਿਗੁਰੂ ਕਹਿੰਦੇ ਜਵਾਬ ਚਾਹੀਦਾ ਕੱਲ ਫਿਰ ਜੇ ਸਤ ਬਚਨ ਮੈਂ ਗੱਲ ਛੋਟੀ ਕਰਾਂ ਸੁਣਿਆ ਅਗਲੇ ਦਿਨ ਗਿਆ ਉਸੇ ਜਗ੍ਹਾ ਦੇ ਉੱਤੇ ਜਿੱਥੇ ਦੋ ਕਾਂ ਬੈਠੇ ਪਹਿਲੇ ਦਿਨ ਅੱਜ ਦੂਜੇ ਦਿਨ ਦੋ ਬਗਲੇ ਬੈਠੇ ਜਵਾਬ ਨਹੀਂ ਮਿਲਿਆ ਬਸ ਬਗਲਿਆਂ ਨੂੰ ਵੇਖ ਕੇ ਆ ਗਿਆ ਮਹਾਰਾਜ ਨੂੰ ਦੱਸਿਆ ਮਹਾਰਾਜ ਕਹਿੰਦੇ ਜਵਾਬ ਚਾਹੀਦਾ ਕੱਲ ਮੁੜ ਜਾਈ ਜਦੋਂ ਤੀਜੇ ਦਿਨ ਗਿਆ ਨਾ ਉਸੇ ਜਗ੍ਹਾ ਤੇ ਜਿੱਥੇ ਕਾਂ ਪਹਿਲੇ ਦਿਨ ਦੂਜੇ ਦਿਨ ਬਗਲੇ ਅੱਜ ਤੀਜੇ ਦਿਨ ਦੋ ਹੰਸਾਂ ਦਾ ਜੋੜਾ ਬੈਠਾ ਵੇਖਿਆ ਜਵਾਬ ਨਹੀਂ ਮਿਲਿਆ ਬਸ ਉਹਨਾਂ ਨੂੰ ਵੇਖਿਆ ਲਿਆ ਗਿਆ ਮਹਾਰਾਜ ਨੂੰ ਕਹਿੰਦਾ ਮਹਾਰਾਜ ਜਵਾਬ ਤੇ ਨਹੀਂ ਮਿਲਿਆ ਬਈ ਕੁਝ ਵੇਖਿਆ ਮਹਾਰਾਜ ਅੱਜ ਦੋ ਹੰਸ ਮਹਾਰਾਜ ਕਹਿੰਦੇ ਕੱਲ ਫਿਰ ਜਾਏ ਅਗਲੇ ਦਿਨ ਜਦੋਂ ਗਿਆ ਨਾ ਤੇ ਕੀ ਵੇਖਦਾ ਅੱਜ ਉਸ ਦਰਖਤ ਦੇ ਕੋਲ ਜਿੱਥੇ ਪਹਿਲੇ ਦਿਨ ਦੋ ਕਾਂ ਦੂਜੇ ਦਿਨ ਦੋ ਬਗਲੇ ਤੀਜੇ ਦਿਨ ਦੋ ਹੰਸ ਅੱਜ ਦੋ ਦੇਵਤਿਆਂ ਦਾ ਜੋੜਾ ਬੈਠਾ ਕਹਿੰਦਾ ਸ਼ੁਕਰ ਹੈ ਕੋਈ ਜਵਾਬ ਦੇਣ ਵਾਲਾ ਤੇ ਮਿਲਿਆ ਜਵਾਬ ਦੇਣ ਵਾਲਾ ਤੇ ਮਿਲਿਆ ਹੁਣ ਉਹਨਾਂ ਨੂੰ ਬੇਨਤੀ ਕਰਦਾ ਕਹਿੰਦਾ ਮੈਨੂੰ ਗੁਰੂ ਨਾਨਕ ਨੇ ਭੇਜਿਆ ਮੇਰੇ ਅੰਦਰ ਸ਼ੰਕੇ ਨੇ ਸੰਗਤ ਚ ਜਾਣ ਦਾ ਕੀ ਲਾਭ ਸੰਗਤ ਦੇ ਦਰਸ਼ਨਾਂ ਦਾ ਸੰਗਤ ਦੀ ਸੇਵਾ ਦਾ ਕੀ ਲਾਭ ਤਿੰਨ ਦਿਨਾਂ ਤੋਂ ਮਾਰੇ ਆ ਕੋਈ ਜਵਾਬ ਨਹੀਂ ਮਿਲਿਆ ਅੱਜ ਤੁਸੀਂ ਜਵਾਬ ਦੇਣ ਵਾਲੇ ਮਿਲੇ ਮੈਨੂੰ ਦੱਸੋ ਮੇਰੇ ਸਵਾਲਾਂ ਦਾ ਜਵਾਬ ਤੇ ਉਹ ਦੇਵਤੇ ਹੱਸ ਪਏ ਕਹਿੰਦੇ ਭੋਲਿਆ ਸਮਝ ਨਹੀਂ ਪਾਇਆ ਕਹਿੰਦਾ ਜੀ ਨਹੀਂ ਕਹਿੰਦੇ ਪਹਿਲੇ ਦਿਨ ਜਿਹੜੇ ਤੂੰ ਦਰਖਤ ਦੇ ਉੱਤੇ ਦੋ ਕਾਂ ਬੈਠੇ ਵੇਖੇ ਕੋਈ ਹੋਰ ਨਹੀਂ ਅਸੀਂ ਹੋਈ ਸੀ ਅਸੀਂ ਸੰਗਤ ਵਿੱਚ ਕਦੀ ਨਹੀਂ ਗਏ ਸੰਗਤ ਵਿੱਚ ਜਾਂਦਾ ਤੂੰ ਅਸੀਂ ਕੇਵਲ ਤੇਰੇ ਦੀਦਾਰ ਕੀਤੇ ਤੇਰੇ ਦਰਸ਼ਨ ਕਰਕੇ ਕਾਵਾਂ ਤੋਂ ਅਸੀਂ ਬਗਲੇ ਬਣ ਗਏ ਪਿਆਰਿਆ ਸੰਗਤ ਦੇ ਦਰਸ਼ਨ ਤੂੰ ਕਰਦਾ ਰੋਜ਼ ਅਸੀਂ ਨਹੀਂ ਕੀਤੇ ਅਸੀਂ ਤੇਰੇ ਕੀਤੇ ਜਦੋਂ ਦੂਜੇ ਦਿਨ ਤੇਰੇ ਦਰਸ਼ਨ ਕੀਤੇ ਨਾ ਤੇ ਅਸੀਂ ਫਿਰ ਬਗਲਿਆਂ ਤੋਂ ਬਣ ਗਏ ਹੰਸ ਉਹ ਸੰਗਤ ਦੀ ਸੇਵਾ ਕਰਦਾ ਤੂੰ ਅਸੀਂ ਸੰਗਤ ਦੀ ਸੇਵਾ ਨਹੀਂ ਕੀਤੀ ਕਰਦਾ ਤੂੰ ਅਸੀਂ ਤੇਰੇ ਦਰਸ਼ਨ ਕੀਤੇ ਤੇ ਹੰਸਾਂ ਤੋਂ ਬਣ ਗਏ ਅੱਜ ਦੇਵਤੇ ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਉਹਨੂੰ ਤੇ ਗੱਲ ਸਮਝ ਆ ਗਈ ਸ਼ਾਇਦ ਕਈਆਂ ਨੂੰ ਇੱਥੇ ਨਾ ਆਈ ਹੋਵੇ ਇਹ ਕੀ ਕਹਾਣੀ ਜੀ ਸੁਣਾ ਦਿੱਤੀ ਪਹਿਲੇ ਕਾਂ ਬਣ ਗਏ ਫਿਰ ਬਗਲੇ ਬਣ ਗਏ ਫਿਰ ਹੰਸ ਬਣ ਗਏ ਫਿਰ ਦੇਵਤੇ ਏਦਾਂ ਕਿਵੇਂ ਹੋ ਸਕਦਾ ਹੁਣ ਇਹ ਮੇਰੀ ਬੇਨਤੀ ਇਹ ਅੰਦਰਲੀ ਬਿਰਤੀ ਦੀ ਗੱਲ ਹੈ ਅੰਦਰਲੀ ਅਵਸਥਾ ਦੇ ਬਾਰੇ ਮਹਾਰਾਜ ਨੇ ਸੰਦੇਸ਼ ਦਿੱਤਾ ਹੈ ਕਦੀ ਨੋਟ ਕਰਨਾ ਜਿਹੜਾ ਬੰਦਾ ਸੰਗਤ ਨਹੀਂ ਨਾ ਕਰਦਾ ਜਾਂ ਜਿਹਦੀ ਸੰਗਤ ਵਿੱਚ ਆਉਣ ਦੀ ਸ਼ੁਰੂਆਤ ਹੁੰਦੀ ਹੈ ਉਹਦੀ ਪਹਿਲੇ ਹੁੰਦੀ ਕਾਂ ਬਿਰਤੀ ਕਾਵਾਂ ਵਰਗੀ ਬਿਰਤੀ ਕਾਂ ਨੂੰ ਇੱਕ ਲੋਭੀ ਪੰਛੀ ਲਾਲਚੀ ਪੰਛੀ ਮੰਨਿਆ ਗਿਆ ਚਾਰ ਪੰਜ ਚਿੜੀਆਂ ਖਾਂਦੀਆਂ ਹੋਣ ਨਾ ਕੋਈ ਰੋਟੀ ਇੱਕੋ ਹੀ ਆਉਂਦਾ ਸਾਰਿਆਂ ਨੂੰ ਉਡਾ ਦਿੰਦਾ ਸੁਣਿਓ ਇਹ ਪੰਛੀ ਦੂਜਿਆਂ ਨੂੰ ਦੁਖੀ ਕਰਕੇ ਸੁੱਖ ਲੈਣ ਵਾਲਾ ਪੰਛੀ ਹੈ ਕਿਸੇ ਜਾਨਵਰ ਦੀ ਪਿੱਠ ਦੇ ਉੱਤੇ ਕੋਈ ਜ਼ਖਮ ਹੋਇਆ ਹੋਵੇ ਇਹ ਉਹਦੇ ਜ਼ਖਮ ਤੇ ਬਹਿ ਜਾਂਦਾ ਆਪਣੀਆਂ ਚੁੰਝਾਂ ਨਾਲ ਉਹ ਜ਼ਖਮ ਨੂੰ ਨੋਚਦਾ ਜਾਨਵਰ ਨੂੰ ਤਕਲੀਫ ਹੁੰਦੀ ਪਰ ਇਹਨੂੰ ਮਜ਼ਾ ਆਉਂਦਾ ਜਿਹੜੇ ਸੰਗਤ ਨਹੀਂ ਕਰਦੇ ਜਾਂ ਜਿਨ੍ਹਾਂ ਦੀ ਸ਼ੁਰੂਆਤ ਹੁੰਦੀ ਸੰਗਤ ਕਰਨ ਦੀ ਪਹਿਲੇ ਉਹਨਾਂ ਦੀ ਵੀ ਕਾਵਾਂ ਵਰਗੀ ਬਿਰਤੀ ਹੁੰਦੀ ਹੈ ਕਾਵਾਂ ਵਰਗੀ ਦੂਜਿਆਂ ਨੂੰ ਦੁਖੀ ਕਰਕੇ ਆਪ ਖੁਸ਼ ਹੋਣਾ ਮੇਰਾ ਘਰ ਭਰਨਾ ਚਾਹੀਦਾ ਦੂਜਿਆਂ ਦੇ ਬੱਚੇ ਰੁਲਦੇ ਤੇ ਰੁਲ ਜਾਣ ਮੈਨੂੰ ਕੀ ਲੈਣਾ ਦੇਣਾ ਕਾਂ ਬਿਰਤੀ ਦੂਜਿਆਂ ਦੇ ਮੂੰਹ ਵਿੱਚ ਬੁਰਕੀਆਂ ਪਾਉਣ ਵਾਲੇ ਬਣੇ ਹੋ ਕੱਢਣ ਵਾਲੇ ਨਾ ਬਣੇ ਹੋ ਕਾਂ ਬਿਰਤੀ ਨਹੀਂ ਤੇ ਜਦੋਂ ਬੰਦਾ ਸੰਗਤ ਕਰੀ ਜਾਵੇ ਇੱਕ ਸਮਾਂ ਆਉਂਦਾ ਕਾਂ ਬਿਰਤੀ ਤੋਂ ਬਣਦੀ ਹੈ ਬਗਲਾ ਬਿਰਤੀ ਹੰਸ ਤੇ ਬਗਲਾ ਲੱਗਦੇ ਇੱਕੋ ਜਿਹੇ ਨੇ
ਪਰ ਕੰਮ ਦੋਵਾਂ ਦੇ ਵੱਖਰੇ ਵੱਖਰੇ। ਉਹ ਡੱਡੂ ਮੱਛੀਆਂ ਖਾਂਦਾ, ਉਹ ਹੀਰੇ ਮੋਤੀ ਖਾਂਦਾ। ਅਜੇ ਕਾਂ ਬਿਰਤੀ ਤੋਂ ਬਾਅਦ ਹੰਸ ਬਿਰਤੀ ਨੀ, ਬਗਲਾ ਬਿਰਤੀ ਬਣ ਗਈ। ਬਗਲਾ ਬਿਰਤੀ ਕੀ? ਪਹਿਰਾਵਾ ਆ ਗਿਆ, ਦਿਖਾਵਾ ਆ ਗਿਆ, ਪਰ ਅੰਦਰ ਸੱਚਾਈ ਨੀ ਅਜੇ ਆਈ। ਯੂਨੀਫਾਰਮ ਪਾ ਲਈ ਹੈ ਪਰ ਅਜੇ ਅੰਦਰ ਪ੍ਰੈਕਟੀਕਲ ਨਹੀਂ ਆਇਆ। ਚਲੋ ਸ਼ੁਕਰ ਹੈ ਯੂਨੀਫਾਰਮ ਵੀ ਪਾਈ, ਪਰ ਗੱਲ ਕੱਲੀ ਇੱਥੇ ਨਹੀਂ ਮੁੱਕਣੀ। ਆਖੋ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕਮਾਈ ਤੇ ਕਰਨੀ ਪੈਣੀ ਹੈ, ਅੰਮ੍ਰਿਤ ਵੇਲਾ ਤੇ ਸਾਂਭਣਾ ਪੈਣਾ, ਬੰਦਗੀ ਦਾ ਪਿੰਨਾ ਤੇ ਵੱਡਾ ਕਰਨਾ ਪੈਣਾ ਜੀ। ਬਗਲਾ ਬਿਰਤੀ ਬਣ ਗਈ। ਬਗਲਾ ਬਗਲਾ ਬਿਰਤੀ ਕੀ? ਦੂਜਿਆਂ ਨੂੰ ਕਿਹਾ ਜਾ ਰਿਹਾ ਇਹ ਬਾਣੀ ਦਾ ਨੇਮ ਕਰੋ, ਆਪ ਨਹੀਂ ਕਰਨਾ। ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ। ਬਗਲਾ ਬਿਰਤੀ ਜੀ, ਬਗਲਾ ਬਿਰਤੀ। ਪਿਆਰ ਨਾਲ ਲੱਖ ਨੇ ਜੀ ਧੰਨ ਬਾਬਾ ਦੀਪ ਸਿੰਘ, ਫਿਰ ਆਖੋ ਧੰਨ ਬਾਬਾ ਦੀਪ ਸਿੰਘ ਜੀ। ਇਹ ਬਗਲਾ ਬਿਰਤੀ ਵਾਲਿਆਂ ਦੀਆਂ ਵੀ ਅੱਜ ਲਾਈਨਾਂ ਲੱਗੀਆਂ ਪਈਆਂ, ਲਾਈਨਾਂ। ਪਰ ਬੰਦਾ ਜਿਉਂ ਜਿਉਂ ਸੰਗਤ ਕਰਦਾ, ਜਿਉਂ ਜਿਉਂ ਸੰਗਤ ਕਰਦਾ, ਜਿਉਂ ਜਿਉਂ ਸੰਗਤ ਕਰਦਾ, ਬਗਲਾ ਬਿਰਤੀ ਤੋਂ ਬਾਅਦ ਬਣ ਜਾਂਦੀ ਹੰਸ ਬਿਰਤੀ। ਹੰਸ ਬਿਰਤੀ ਪਤਾ ਕੀ? ਇਹ ਬਾਬਾ ਈਸ਼ਰ ਸਿੰਘ ਜੀ ਰੌੜਾ ਸਾਹਿਬ ਵਾਲੇ ਮਹਾਂਪੁਰਖਾਂ ਦੀ ਟੇਪ ਚੋਂ ਮੈਂ ਬਚਨ ਸੁਣੇ ਨੇ। ਕਹਿੰਦੇ ਹੰਸ ਦੀ ਚੁੰਝ ਦੇ ਵਿੱਚ ਨਾ ਪਰਮੇਸ਼ਰ ਨੇ ਖਟਾਸ ਭਰੀ ਹੈ। ਆਮ ਤੌਰ ਤੇ ਅਸੀਂ ਕਹਿੰਦੇ ਹਾਂ ਨਾ, ਹੰਸ ਦੇ ਅੱਗੇ ਦੁੱਧ ਰੱਖ ਦਿਓ, ਪਾਣੀ ਵੱਖਰਾ, ਦੁੱਧ ਵੱਖਰਾ ਕਰ ਦਿੰਦਾ ਹੈ। ਉਹ ਜਦੋਂ ਦੁੱਧ ਦੇ ਵਿੱਚ ਆਪਣੀ ਚੁੰਝ ਮਾਰਦਾ ਹੈ ਨਾ, ਉਹ ਦੁੱਧ ਫੁੱਟ ਜਾਂਦਾ ਹੈ, ਉਹਦੀਆਂ ਫਿੱਟੀਆਂ ਫਿੱਟੀਆਂ ਜਿਹੀਆਂ ਬਣ ਜਾਂਦੀਆਂ, ਉਹ ਹਿੱਸਾ ਖਾ ਲੈਂਦਾ, ਪਾਣੀ ਵਾਲਾ ਭਾਗ ਛੱਡ ਦਿੰਦਾ ਹੈ। ਹੰਸ ਬਿਰਤੀ ਏਦਾਂ ਹੀ ਬਣ ਜਾਂਦੀ ਹੁੰਦੀ ਜਿਹੜੇ ਸੰਗਤ ਕਰਦੇ ਨੇ। ਹੰਸ ਬਿਰਤੀ ਇਹ ਨਹੀਂ ਕਿ ਕਾਰੋਬਾਰ ਨੂੰ ਛੱਡਦਾ ਹੈ, ਕਾਰੋਬਾਰ ਕਰਨੇ ਛੱਡਦੇ, ਬੱਚਿਆਂ ਨੂੰ ਪਾਲਣਾ ਛੱਡਦਾ ਹੈ, ਰਹਿੰਦਾ ਸਾਰਿਆਂ ਦੇ ਵਿੱਚ। ਪਰ ਸਾਰਿਆਂ ਦੇ ਵਿੱਚ ਰਹਿ ਕੇ ਜਿਹੜਾ ਅੰਦਰਲਾ ਕਨੈਕਸ਼ਨ ਇਹਨਾਂ ਜੁੜਿਆ ਪਿਆ ਗੁਰੂ ਰਾਮਦਾਸ ਦੇ ਚਰਨਾਂ ਨਾਲ, ਜੁੜਿਆ ਪਿਆ ਨਿਰੰਕਾਰ ਨਾਲ, ਅੰਦਰ ਵਾਹਿਗੁਰੂ ਸਿਮਰਨ ਦਾ ਭੋਗ ਪੈਂਦਾ ਹੀ ਨਹੀਂ। ਇਹੋ ਜਿਹੇ ਦੀਵਾਨ ਕਈ ਲੱਗਦੇ ਨੇ, ਕਈਆਂ ਦੇ ਭੋਗ ਪੈਂਦੇ, ਪਰ ਉਹਦੇ ਅੰਦਰ ਵਾਹਿਗੁਰੂ ਸਿਮਰਨ ਦਾ ਭੋਗ ਪੈਂਦਾ ਹੀ ਕਦੀ ਨਹੀਂ। ਹੰਸ ਬਿਰਤੀ, ਹੰਸ ਹਰ ਚੀਜ਼ ਵਿੱਚੋਂ ਆਪਣੇ ਪਰਮੇਸ਼ਰ ਦੀ ਆਵਾਜ਼ ਸੁਣਨੀ। ਮਹਾਂਪੁਰਖ ਹੋਏ ਨੇ ਗੁਰੂ ਵਾਲੀ ਪਿੰਡ ਦੇ ਬਾਬਾ ਗੁਰਕਿਰਪਾਲ ਸਿੰਘ ਜੀ, ਬੜੀ ਕਰਨੀ ਵਾਲੇ ਮਹਾਂਪੁਰਖ। ਇੱਕ ਦਿਨ ਮਹਾਂਪੁਰਖ ਬੈਠੇ ਤੇ ਬਾਹਰ ਸੰਤਰੇ ਵੇਚਣ ਵਾਲਾ ਆ ਗਿਆ। ਹੰਸ ਬਿਰਤੀ ਕੀ ਹੁੰਦੀ ਉਹ ਮੈਂ ਦੱਸਾਂ, ਬੇਨਤੀ ਕਰਨੀ ਹੁੰਦੀ। ਉਹ ਸੰਤਰੇ ਵੇਚਣ ਵਾਲਾ ਆ ਗਿਆ, ਆਵਾਜ਼ਾਂ ਦਿੰਦਾ, ਸੰਗਤਰੇ ਲੈ ਲਓ, ਸੰਗਤਰੇ ਲੈ ਲਓ, ਸੰਗਤਰੇ। ਮਹਾਂਪੁਰਖ ਸੇਵਾਦਾਰ ਨੂੰ ਕਹਿੰਦੇ ਵੀ ਕੀ ਪਿਆ ਵੇਚਦਾ ਜੀ? ਸੰਤਰੇ ਵੇਚ ਪਿਆ। ਬਈ ਕੀ ਆਵਾਜ਼ ਦਿੰਦਾ ਜੀ? ਸੰਤਰੇ, ਸੰਗਤਰੇ, ਸੰਗਤਰੇ। ਦੇਖੋ ਕੀ ਜਾਂਦਾ, ਕਹਿੰਦੇ ਧਿਆਨ ਨਾਲ ਸੁਣ, ਇਹ ਨੀ ਕਹਿੰਦਾ ਸੰਤਰੇ, ਉਹ ਕਹਿੰਦਾ ਸੰਗਤਰੇ। ਜਿਹਨੇ ਚੰਗਾ ਸੰਗ ਕਰ ਲਿਆ ਉਹ ਤਰ ਗਏ। ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਹਰ ਚੀਜ਼ ਵਿੱਚੋਂ ਆਪਣੇ ਪਰਮੇਸ਼ਰ ਦੀ ਆਵਾਜ਼ ਸੁਣਨੀ। ਹੰਸ ਬਿਰਤੀ। ਬਾਬਾ ਨੰਦ ਸਿੰਘ ਸਾਹਿਬ ਤੁਰੇ ਜਾ ਰਹੇ, ਦਰਖਤ ਤੇ ਘੁੱਗੀਆਂ ਬੈਠੀਆਂ ਨੇ, ਉਹ ਗੁੱਟਰੂ ਕਰਦੀਆਂ, ਆਪਣੀ ਬੋਲੀ ਬੋਲਦੀਆਂ। ਮਹਾਂਪੁਰਖ ਉਹਨਾਂ ਦੀ ਆਵਾਜ਼ ਸੁਣ ਕੇ ਰੁਕੇ। ਜਦੋਂ ਰੁਕੇ, ਘੰਟਾ ਡੇਢ ਘੰਟਾ ਉੱਥੇ ਖੜੇ ਰਹੇ। ਉਸ ਤੋਂ ਬਾਅਦ ਚੱਲਣ ਲੱਗੇ ਤੇ ਸੇਵਾਦਾਰ ਨੇ ਨਿਮਰਤਾ ਸਹਿਤ ਬੇਨਤੀ ਕੀਤੀ, ਮਹਾਂਪੁਰਖੋ ਅੱਜ ਇਹ ਕੀ ਚੋਜ? ਕਹਿੰਦੇ ਬੜੇ ਪਿਆਰ ਨਾਲ ਬੋਲਦੀਆਂ, ਮਹਾਂਪੁਰਖੋ ਇਹ ਕੀ ਬੋਲਦੀਆਂ? ਗੁੱਟਰਗੂੰ ਇਹੋ ਹੀ ਕਰਦੀਆਂ, ਇਹਦੇ 'ਚ ਕਿਹੜਾ ਪਿਆਰ? ਕਹਿੰਦੇ ਤੇਰੇ ਲਈ ਇਹ ਗੁੱਟਰਗੂੰ ਕਰਦੀਆਂ, ਪਰ ਸਾਨੂੰ ਤੇ ਇੱਦਾਂ ਲੱਗ ਰਿਹਾ ਸੀ ਜਿਵੇਂ ਕਹਿ ਰਹੀਆਂ ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ। ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਮਹਾਰਾਜ ਕੋਲੋਂ ਪੁੱਛੋ, ਮਹਾਰਾਜ ਏਦਾਂ ਹੁੰਦਾ ਹੈ? ਸਤਿਗੁਰੂ ਕਹਿੰਦੇ ਹਾਂ। ਖੂਹ ਦੀਆਂ ਹਰਟਾਂ ਚੱਲਦੀਆਂ ਸੀ, ਆਵਾਜ਼ ਆਵੇ ਚੀ ਚੀ ਦੀ, ਪਰ ਮਹਾਰਾਜ ਕਹਿੰਦੇ ਧਿਆਨ ਨਾਲ ਸੁਣੋ, ਜਿਹੜਾ ਹੰਸ ਬਿਰਤੀ ਵਾਲਾ ਨਾ, ਉਹ ਹੱਟਾਂ ਦੇ ਵਿੱਚੋਂ ਵੀ ਚੀ ਚੀ ਨਹੀਂ ਸੁਣਦਾ, ਹਰ ਹੱਟ ਭੀ ਤੂੰ ਤੂੰ ਕਰੇ, ਤੂੰ ਤੂੰ ਦੀ ਆਵਾਜ਼ ਸੁਣਦਾ। ਇਹ ਤੂੰ ਹੀ ਤੂੰ ਗਾ ਰਹੀਆਂ ਨੇ, ਜੋ ਬੋਲਤ ਹੈ ਮਿਰਗ ਮੀਨ ਪੰਖੇਰੂ, ਸੋ ਬਿਨ ਹਰ ਜਪਤ ਹੈ ਨਹੀਂ ਹੋਰ। ਆਮ ਬੰਦਾ ਕਹੇਗਾ ਕਾਂ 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 ਕਰਦਾ, ਚਿੜੀ ਚੀ ਚੀ ਕਰਦੀ, ਗੁਰਮੁਖ ਕਹੇਗਾ ਧਿਆਨ ਨਾਲ ਸੁਣੇ ਵੀ ਵਾਹਿਗੁਰੂ ਵਾਹਿਗੁਰੂ ਕਰ ਰਹੇ ਨੇ। ਕਿਤੇ ਹੰਸ ਬਿਰਤੀ ਵਾਲੇ ਨੂੰ ਟ੍ਰੇਨ 'ਚ ਬਹਿਣਾ ਪੈ ਜਾਏ ਨਾ, ਇਹ ਨਹੀਂ ਉਹਦੀ ਸਿਰ ਪੀੜ ਸ਼ੁਰੂ ਹੋ ਜਾਂਦੀ, 7-8 ਘੰਟੇ ਟ੍ਰੇਨ ਦਾ, 10 ਘੰਟੇ ਟ੍ਰੇਨ ਦਾ ਸਫ਼ਰ ਕਰਨਾ ਪਊ, ਨਹੀਂ ਉਹ ਟ੍ਰੇਨ ਦੀ ਆਵਾਜ਼ ਦੀ ਸਪੀਡ ਨਾਲ ਹੀ ਅੰਦਰ ਵਾਹਿਗੁਰੂ ਸਿਮਰਨ ਤੋਰ ਲੈਂਦਾ ਜੀ। ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ। ਹੰਸ ਬਿਰਤੀ, ਹੰਸ ਬਿਰਤੀ, ਪਰ ਬਣਦੀ ਉਹਨਾਂ ਦੀ ਜਿਹੜੇ ਆ ਸੰਗਤ ਕਰੀ ਜਾਂਦੇ ਨੇ, ਜਿਹੜੇ ਸੰਗਤ ਕਰਨੀ ਛੱਡਦੇ ਨੇ। ਮੇਰੀ ਬੇਨਤੀ ਹੈ ਭਾਈ,
ਜੋ ਮਰਜ਼ੀ ਹੋ ਜੇ ਇਹ ਸੱਤ ਸੰਗਤ ਦੀਆਂ ਘੜੀਆਂ ਹੱਥੋਂ ਜਾਣ ਨਾ ਦਿਆ ਕਰੋ। ਜਿਹੜਾ ਸੰਗਤ ਨਹੀਂ ਕਰਦਾ ਜਾਂ ਜਿਹਦੀ ਸ਼ੁਰੂਆਤ ਉਹਦੀ ਬਿਰਤੀ ਕਾਵਾਂ ਵਰਗੀ, ਫਿਰ ਬਣਦੀ ਬੰਗਲਾ ਬਿਰਤੀ, ਪਹਿਰਾਵਾ ਆਇਆ ਅਜੇ ਅੰਦਰ ਪ੍ਰੈਕਟੀਕਲ ਨਹੀਂ ਆਇਆ। ਹੌਲੀ ਹੌਲੀ ਸੰਗਤ ਕਰੀ ਚੱਲੇ, ਇੱਕ ਦਿਨ ਬਣਦੀ ਹੰਸ ਬਿਰਤੀ, ਤੇ ਉਸ ਤੋਂ ਬਾਅਦ ਹੰਸ ਬਿਰਤੀ ਤੋਂ ਬਾਅਦ ਬਣ ਜਾਂਦੀ ਦੇਵ ਬਿਰਤੀ। ਸਿੱਖ ਲਈ ਦੇਵਤਾ ਬਣਨਾ ਕੋਈ ਵੱਡੀ ਗੱਲ ਨਹੀਂ, ਪਰ ਦੈਵੀ ਗੁਣ ਆ ਜਾਂਦੇ। ਘੱਟ ਖਾਣਾ, ਘੱਟ ਸੌਣਾ, ਘੱਟ ਬੋਲਣਾ, ਕਿਸੇ ਦੇ ਔਗਣਾਂ ਨੂੰ ਦੇਖ ਕੇ ਅਣਡਿੱਠ ਕਰ ਦੇਣਾ, ਪਤਾ ਲੱਗ ਗਿਆ ਫਲਾਣੇ ਵਿੱਚ ਫਲਾਣੀ ਕਮੀ ਹੈ, ਪਰ ਉਹਦੀ ਕਮੀ ਦਾ ਭੰਡੀ ਪ੍ਰਚਾਰ ਨਾ ਕਰਨਾ। ਫਿਰ ਉਹਨਾਂ ਦਾ ਨਾਮ ਵੀ ਅਰਦਾਸ ਵਿੱਚ ਰੋਜ਼ ਸ਼ਾਮਿਲ ਹੋ ਜਾਂਦਾ, ਜਿਨ੍ਹਾਂ ਨੇ ਦੇਖ ਕੇ ਅਣਡਿੱਠ ਕੀਤਾ ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਦੇਖ ਕੇ ਅਣਡਿੱਠ ਕਰਨ ਦੀ ਅਵਸਥਾ ਬਣ ਜਾਂਦੀ, ਅੰਦਰ ਨਿਮਰਤਾ ਆ ਗਈ, ਨਿਰਵੈਰਤਾ ਆ ਗਈ, ਸਤ ਸੰਤੋਖ ਆ ਗਿਆ। ਹੁਣ ਦੂਜਿਆਂ ਦੇ ਔਗਣ ਨਹੀਂ ਵੇਖਦਾ, ਆਪਣੇ ਔਗਣ ਵੇਖਦਾ, ਆਪਣੀਆਂ ਬੁਰੀਆਂ ਵੇਖਦਾ। ਮੈਂ ਕਿਹਦੇ ਬਾਰੇ ਬੋਲਾਂ, ਕਿਹਦੇ ਔਗਣ ਵੇਖਾਂ? ਜਿਹਦੇ ਬਾਰੇ ਮੈਂ ਬੋਲਣ ਲੱਗਾ ਉਹਦੇ ਅੰਦਰ ਵੀ ਤੇ ਮੇਰਾ ਪਰਮੇਸ਼ਰ ਬੈਠਾ ਹੈ। ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਪਿਆਰ ਨਾਲ ਆਖੋ ਨਾ ਜੀ ਧੰਨ ਬਾਬਾ ਦੀਪ ਸਿੰਘ ਜੀ। ਦੈਵੀ ਗੁਣ ਆ ਜਾਂਦੇ ਨੇ, ਦੈਵੀ ਗੁਣ ਅੰਦਰ ਭਾਈ ਕਨਈਆ ਜੀ ਦੇ ਅੰਦਰ ਆ ਗਏ ਨਾ, ਉਹ ਦੈਵੀ ਗੁਣ। ਜਦੋਂ ਸ਼ਿਕਾਇਤ ਆਈ, ਪਰ ਭਾਈ ਸਾਹਿਬ ਤੇ ਦੁਸ਼ਮਣਾਂ ਨੂੰ ਪਾਣੀ ਪਿਲਾਉਂਦੇ ਨੇ, ਪਰ ਉਹਨੂੰ ਤੇ ਪਤਾ ਹੈ ਬੁਲਾ ਲਿਆ। ਭਾਈ ਸਾਹਿਬ ਤੁਹਾਡੀ ਸ਼ਿਕਾਇਤ ਆਈ, ਤੁਸੀਂ ਦੁਸ਼ਮਣਾਂ ਨੂੰ ਪਾਣੀ ਪਿਲਾਉਂਦੇ। ਮਹਾਰਾਜ ਜਥੇਦਾਰ ਨੇ ਸ਼ਿਕਾਇਤ ਲਾਈ ਹੈ, ਜਿਹਨੂੰ ਤੁਸੀਂ ਮੋਢੀ ਬਣਾਇਆ ਉਹਨੇ ਸ਼ਿਕਾਇਤ ਲਾਈ, ਉਹ ਝੂਠ ਨਹੀਂ ਬੋਲਦਾ। ਸਾਹਿਬ ਜੀ ਜੋ ਉਹਨੇ ਵੇਖਿਆ ਉਹਨੇ ਉਹੋ ਹੀ ਬਿਆਨ ਕੀਤਾ, ਕਸੂਰ ਜਥੇਦਾਰ ਦਾ ਨਹੀਂ, ਨਾ ਹੀ ਕਸੂਰ ਮੇਰਾ। ਮਹਾਰਾਜ ਕਹਿੰਦੇ ਕੀ ਕਹਿਣਾ ਚਾਹੁੰਦੇ? ਮਹਾਰਾਜ ਕਸੂਰ ਤੇ ਮੇਰੀਆਂ ਅੱਖਾਂ ਦਾ। ਆਖੋ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ, ਕਸੂਰ ਤੇ ਮਹਾਰਾਜ ਮੇਰੀਆਂ ਅੱਖਾਂ ਦਾ। ਸਤਿਗੁਰੂ ਪਤਾ ਨੀ ਮੇਰੀਆਂ ਅੱਖਾਂ ਨੂੰ ਕੀ ਹੋ ਗਿਆ। ਮਹਾਰਾਜ ਕਹਿੰਦੇ ਕੀ ਹੋਇਆ? ਮਹਾਰਾਜ ਪਤਾ ਨੀ ਮੇਰੀਆਂ ਅੱਖਾਂ ਨੂੰ ਕੀ ਹੋ ਗਿਆ। ਸਤਿਗੁਰੂ ਕਹਿੰਦੇ ਦੱਸ ਕੀ ਹੋਇਆ? ਮਹਾਰਾਜ ਪਤਾ ਨੀ ਮੇਰੀਆਂ ਅੱਖਾਂ ਨੂੰ ਕੀ ਹੋ ਗਿਆ। ਉਹ ਜਦੋਂ ਦਾ ਇਹਨਾਂ ਅੱਖਾਂ ਨੇ ਤੁਹਾਡਾ ਦੀਦਾਰ ਕੀਤਾ ਨਾ, ਇਹਨਾਂ ਨੂੰ ਤੁਹਾਡੇ ਬਿਨਾਂ ਦੂਜਾ ਨਜ਼ਰ ਹੀ ਕੋਈ ਨਹੀਂ ਆਉਂਦਾ। ਸਤਿਗੁਰੂ ਜੇ ਸੱਚ ਪੁੱਛਦੇ ਹੋ, ਜੰਗ ਦੇ ਮੈਦਾਨ ਵਿੱਚ ਮੈਂ ਕਿਸੇ ਦੁਸ਼ਮਣ ਨੂੰ ਪਾਣੀ ਨਹੀਂ ਪਿਲਾਉਂਦਾ। ਜਦੋਂ ਮੇਰੇ ਅੱਗੇ ਕੋਈ ਬੁੱਕ ਕੱਢਦਾ, ਮੈਨੂੰ ਏਦਾਂ ਲੱਗਦਾ ਚੱਲ ਤੁਸੀਂ ਮੰਗਦੇ, ਮੈਂ ਤੇ ਚੱਲ ਤੁਹਾਨੂੰ ਛਕਾਉਣਾ ਵਾ। ਮਹਾਰਾਜ ਕਹਿੰਦੇ ਏਡੀ ਅਵਸਥਾ ਤੇ ਪਹੁੰਚ ਗਏ, ਦੁਸ਼ਮਣਾਂ ਚੋਂ ਵੀ ਪਰਮੇਸ਼ਰ ਦੇ ਗੁਰੂ ਦੇ ਦੀਦਾਰ। ਮਹਾਰਾਜ ਏਡੇ ਪ੍ਰਸੰਨ ਹੋਏ, ਕਹਿੰਦੇ ਕਰੋ ਝੋਲੀ। ਜਦੋਂ ਕੀਤੀ ਝੋਲੀ, ਮਲਮ ਦੀ ਡੱਬੀ ਝੋਲੀ ਪਾਤੀ, ਕਹਿੰਦੇ ਜਿੱਥੇ ਜਲ ਛਕਾਉਂਦੇ ਉੱਥੇ ਜ਼ਖਮੀਆਂ ਨੂੰ ਮਲਮ ਵੀ ਲਾ ਦਿਆ ਕਰ। ਵੇਖੋ ਦੈਵੀ ਗੁਣ ਆ ਗਏ ਅੰਦਰ, ਦੈਵੀ ਗੁਣ। ਕੱਲਾ ਹੁਣ ਪੜਨ ਤੱਕ ਸੀਮਤ ਨਹੀਂ, ਤੇਰੇ ਭਾਣੇ ਸਰਬੱਤ ਦਾ ਭਲਾ ਅੰਦਰ ਹੁਣ ਆ ਚੀਜ਼ਾਂ ਵਸ ਗਈਆਂ ਨੇ, ਤੇ ਜਦੋਂ ਦੀਆਂ ਚੀਜ਼ਾਂ ਅੰਦਰ ਵਸ ਗਈਆਂ ਹੁਣ ਤੇ ਵੈਰ ਵਿਰੋਧ ਖਤਮ ਹੋ ਗਿਆ। ਅੱਗੇ ਤੇ ਇੰਨਾ ਵੈਰ ਵਿਰੋਧ ਆ ਗਿਆ ਸੀ, ਇੰਨਾ ਵੈਰ ਵਿਰੋਧ, ਫਲਾਣਾ ਚਿੱਟੀ ਪੱਗ ਬਣਦਾ, ਫਲਾਣਾ ਕਾਲੀ ਬਣਦਾ, ਫਲਾਣਾ ਨੀਲੀ ਬਣਦਾ, ਫਲਾਣਾ ਦੁਮਾਲਾ ਸਜਾਉਂਦਾ, ਉਹਨੇ ਉੱਥੋਂ ਅਮਰਾ ਛਕਿਆ, ਉਹਨੇ ਉੱਥੋਂ ਅਮਰਾ ਛਕਿਆ, ਮੈਂ ਤੇ ਇਹਨੂੰ ਫਤਿਹ ਵੀ ਨਹੀਂ ਬੁਲਾਉਣੀ, ਮੈਂ ਕਿਉਂ ਫਤਿਹ ਬੁਲਾਵਾ? ਇਹਨੇ ਜਿੱਥੋਂ ਮੈਂ ਅਮਰਤ ਛਕਿਆ ਉੱਥੋਂ ਨਹੀਂ ਛਕਿਆ? ਨਹੀਂ ਭਾਈ, ਜਿਉਂ ਜਿਉਂ ਸੰਗਤ ਕਰੋਗੇ ਤਿਉਂ ਤਿਉਂ ਪਤਾ ਲੱਗੇਗਾ, ਨੀਲੀ ਪੱਗ ਬੰਨੇ ਕੋਈ, ਚਿੱਟੀ ਬੰਨੇ, ਕਾਲੀ ਬੰਨੇ, ਦੁਮਾਲਾ ਸਜਾਵੇ, ਅੰਮ੍ਰਿਤ ਜਿੱਥੋਂ ਮਰਜ਼ੀ ਛਕਿਆ ਹੋਵੇ, ਉਹਦਾ ਬਾਪੂ ਵੀ ਕਲਗੀਆਂ ਵਾਲਾ ਹੈ ਤੇ ਮੇਰਾ ਪਿਓ ਵੀ ਉਹੀ ਹੈ। ਮੈਂ ਕਿਹਦੇ ਨਾਲ ਲੜਾਈ ਕਰਾਂ? ਕਿਹਦੇ ਨਾਲ ਝਗੜਾ ਕਰਾਂ? ਕਿਹਦੇ ਨਾਲ ਵੈਰ ਦੀਆਂ ਦੀਵਾਰਾਂ ਪਾਵਾਂ? ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਪਰ ਇਹ ਬਖਸ਼ਿਸ਼ਾਂ ਵਰਤਣਗੀਆਂ ਉਦੋਂ ਹੀ ਜਦੋਂ ਆ ਅਸੀਂ ਸੰਗਤ ਕਰਨੀ ਨਹੀਂ ਛੱਡਾਂਗੇ, ਸੰਗਤ ਵਿੱਚ ਜਦੋਂ ਰੋਜ਼ਾਨਾ ਜੁੜਿਆ ਕਰਾਂਗੇ। ਗੁਰੂ ਕਿਰਪਾ ਕਰੇ, ਹੁਣ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਬਾਪੂ ਜੀ ਚਲੋ ਕਿਰਪਾ ਕਰਨ, ਬਾਬਾ ਦੀਪ ਸਿੰਘ ਜੀ ਇੱਕ ਵਾਰੀ ਪੰਕਤੀਆਂ ਪੜ੍ਹ ਲੈਂਦੇ ਹਾਂ, ਚਾਰ ਪੰਜ ਮਿੰਟ ਇੱਦਾਂ ਲੱਗ ਜਾਣੇ ਨੇ, ਤੇ ਮੇਰੇ ਅੰਦਰੋਂ ਇਹੋ ਆਵਾਜ਼ ਆ ਰਹੀ, ਗੁਰਮੁਖ ਪਿਆਰੇ ਜ਼ਰੂਰ ਕਥਾ ਦੀ ਹਾਜ਼ਰੀ ਲਾਣ, ਇਸੇ ਤਰ੍ਹਾਂ ਸੰਗਤਾਂ ਵਿਰਾਜਮਾਨ ਰਹਿਣ, ਕਿਸੇ ਨੇ ਹਿਲਜੁਲ ਨਹੀਂ ਕਰਨੀ, ਪਿਆਰ ਵਿੱਚ ਸਭ ਨੇ ਸਜਣਾ, ਤੇ ਬਾਕੀ ਕੀਰਤਨ ਕਰਦੇ ਹਾਂ ਜਿਹੜੀਆਂ ਭੁੱਲਾਂ ਹੋਈਆਂ ਬਖਸ਼ ਲੈਣੀਆਂ,
कीर्तन भेट जिनी तुसी माया दिती जांदे हुंदे अपनी अखां नाल लाके वेखो राम तीर्थ लोक स्कूल चल रहे दोवें तरह की पढ़ाई गुरमत की भी दुनियावी पढ़ाई गुरु बाबा नानक जी की रसोई 2500 तो प्रेमी वध रोज प्रशादा छकते इस तों इलावा गुरु बाबा नानक जी की चलती फिरती रसोई गड्डी बनाई वख वख थावां ते प्रशादा तैयार करके पहुंचाया जाता है उत्थे बाबा दीप सिंह जी गुरमत ज्ञान संगीत अकैडमी बच्चियां दा कोरस से गुरमत दा कीर्तन दी तबले दी सिखलाई गुरबाणी दी संथियाई सब कुछ उत्थे सिखाया जा रहा है कदी आके अपनी अखां नाल वेखो और हस्पताल चल रहे 20 रुपयां दी पर्ची च 2 दिन दी दवाई अल्ट्रासाउंड एक्सरे नाल प्यारे दंदां दे इलाज अखां दे इलाज लागत होण नाल हुंदे ने और इस तों इलावा उत्थे विधवा बीबियां नूं राशन देण दी सेवा ते नाल ही ओह बजुर्ग जिन्हां बजुर्गां नूं बच्चे पुछदे ने मैं तां ही बेनती करदा कि जिहड़े तुसीं संगत करदे तुहाडे च कमी ना होवे मापिआं दा वड्डिआं दा सत्कार करिआ करो ਉਹ ਬੱਚੇ ਜਿਨ੍ਹਾਂ ਨੇ ਬਜ਼ੁਰਗਾਂ ਨੂੰ ਕੱਢ ਦਿੱਤਾ ਉਹਨਾਂ ਦੇ ਘਰਾਂ ਵਿੱਚ 2 ਵੇਲੇ ਦਾ ਲੰਗਰ ਟਿਫਨ ਵਿੱਚ ਪੈਕ ਕਰਕੇ ਪਹੁੰਚਾਇਆ ਜਾਂਦਾ ਸੇਵਾਦਾਰ ਜਾਂਦਾ ਪਹਿਲੇ ਦਿਨ ਟਿਫਨ ਦੇ ਆਉਂਦਾ ਦੂਜੇ ਦਿਨ ਪੁਰਾਣਾ ਲੈ ਆਉਂਦਾ ਅਤੇ ਨਵਾਂ ਦੇ ਆਉਂਦਾ ਇਹ ਸਾਰੀ ਮਾਇਆ ਇਹਨਾਂ ਕਾਰਜਾਂ ਲਈ ਨਾਲ ਜੀ ਦੇ ਅਪਮਾਨ ਪਾਰਕ ਬਣ ਗਿਆ ਵੱਡਾ ਹਾਲ ਬਾਬਾ ਦੀਪ ਸਿੰਘ ਜੀ ਦੀਆਂ ਸੰਗਤਾਂ ਦੇ ਬਹਿਣ ਵਾਸਤੇ ਬਣ ਰਿਹਾ ਸਰਾਂ ਬਣ ਰਹੀ ਰਾਮ ਤੀਰਥ ਲੋੜ 'ਤੇ ਜ਼ਰੂਰ ਚਰਨ ਪਾਇਆ ਕਰੋ ਹਰ ਸਫਾਈ ਨੂੰ ਚੁਪਹਿਰਾ ਹੁੰਦਾ ਹਰ ਐਤਵਾਰ ਵੀ ਹੁਣ ਚੁਪਹਿਰਾ ਸ਼ੁਰੂ ਕਰਤਾ ਸਵੇਰੇ 10 ਤੋਂ 4 ਜ਼ਰੂਰ ਦਰਸ਼ਨ ਦਿਆ ਕਰੋ 3 ਤੋਂ 4 ਦੁਪਹਿਰੀ ਦੇਖਿਆ ਕਰੋ PTC ਸਿਮਰਨ ਦੇ ਸਮਾਗਮ ਰਾਤੀ 10 ਤੋਂ 11 ਵੀ ਸਾਰੀ ਸੰਗਤ ਪਿਆਰ ਦੇ ਵਿੱਚ ਹਾਜ਼ਰੀ ਲਾਇਓ ਕੋਈ ਰਸਨਾ ਮਾਂਝੀ ਨਾ ਲਾਇਓ संग लाल पे
ਦੀ ਆਵਾਜ਼ ਗੁਰੂ ਵਾਹਿਗੁਰੂ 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 ਬੜਾ ਹੋਰ ਜ਼ੋਰ ਨਾਲ ਗੁਰਮੁਖੋ ਵਾਹਿਗੁਰੂ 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 ਬਿਨ ਪਾਕਾਂ ਸਤ ਸੰਗ ਨਾਲ संगत मैल परिचय जियो बोले सोनहाल सत श्री अकाल कुटान कोट शुक्राना पिता जी गुरु ग्रंथ साहिब जी दा जिन्होंने तरस करके तोड़े दीदार कराए ਸਮੂਹ ਪ੍ਰਬੰਧ ਕਬੀਰਾਂ ਦਾ ਧੰਨਵਾਦ ਸਤਿਗੁਰੂ ਸਭ ਨੂੰ ਚੜ੍ਹਦੀਆਂ ਕਲਾ ਬਖਸ਼ਣ ਸਾਰੀਆਂ ਸੰਗਤਾਂ ਦਾ ਸ਼ੁਕਰਾਨਾ ਤੁਹਾਡੇ ਤੋਂ ਬਿਨਾਂ ਕੋਈ ਗੱਲ ਨਹੀਂ ਬਣਦੀ ਤੁਸੀਂ ਬਹਿ ਕੇ ਅਸੀਸਾਂ ਦਿੱਤੀਆਂ ਆਪ ਜੀਆਂ ਦਾ ਵੀ ਸ਼ੁਕਰਾਨਾ ਜੋ ਦੂਰੋਂ ਨੇੜਿਓਂ ਚੱਲ ਕੇ ਆਏ ਗੁਰੂ ਰਾਮਦਾਸ ਸਭ ਨੂੰ ਚੜ੍ਹਦੀਆਂ ਕਲਾ ਬਖਸ਼ਣ ਪਿਆਰ ਸਹਿ ਸਾਰੇ ਫਤਿਹ ਬੁਲਾਓ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਰਾਮਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ ਸਤਿਸੰਗ ਜੀ ਬੇਨਤੀ ਆਪ ਜੀਆਂ ਦੇ ਚਰਨਾਂ ਦੇ ਵਿੱਚ ਦਾਸ ਦਾ ਬੇਟਾ ਹਰ ਸਹਿ ਸਿੰਘ ਔਰ ਬੇਟੀ ਹਰ ਸਿਫਤ ਕੌਰ ਦੋਵਾਂ ਨੇ ਯੂਟਿਊਬ ਦੇ ਉੱਤੇ ਚੈਨਲ ਬਣਾਏ ਨੇ ਹਰ ਸਹਿ ਸਿੰਘ ਵਲੋਗਸ ਅਤੇ ਹਰ ਸਿਫਤ ਕੌਰ ਮੇਰੀ ਬੇਨਤੀ ਇਹ ਦੋਵੇਂ ਚੈਨਲਾਂ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਅੱਗੇ ਸ਼ੇਅਰ ਵੀ ਕਰਨਾ ਜਿਹੜੇ ਸਾਡੀ ਫੈਮਿਲੀ ਦੇ ਨਾਲ ਜੁੜਨਾ ਚਾਹੁੰਦੇ ਨੇ ਪਰਿਵਾਰਕ ਮੈਂਬਰ ਬਣਨਾ ਚਾਹੁੰਦੇ ਨੇ ਜ਼ਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਦੋਵੇਂ ਚੈਨਲਾਂ ਦੇ ਉੱਤੇ ਰੋਜ਼ ਬੱਚੇ ਨਵੇਂ ਨਵੇਂ ਵਲੌਗ ਪਾਉਂਦੇ ਨੇ ਔਰ ਸੰਗਤਾਂ ਬੜੀਆਂ ਅਸੀਸਾਂ ਦੇ ਰਹੀਆਂ ਬੜਾ ਪਿਆਰ ਦੇ ਰਹੀਆਂ ਨੇ ਇਹ ਬੇਨਤੀ ਭੁੱਲਿਓ ਨਾ ਹਰ ਸਹਿ ਸਿੰਘ ਵਲੌਗਸ ਅਤੇ ਹਰ ਸਿਫਤ ਕੌਰ ਵਲੌਗ ਇਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਰਾਮਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ ਸਤਿਸੰਗ ਜੀ ਤੁਹਾਡੇ ਲਈ ਖੁਸ਼ੀ ਦੀ ਗੱਲ ਹੈ ਹੁਣ ਹਰ ਐਤਵਾਰ ਨੂੰ ਸਵੇਰੇ 10 ਵਜੇ ਤੋਂ ਸ਼ਾਮੀ 4 ਵਜੇ ਤੱਕ ਬਾਬਾ ਦੀਪ ਸਿੰਘ ਜੀ ਦੇ ਘਰ ਬਾਬਾ ਦੀਪ ਸਿੰਘ ਚੈਰੀਟੇਬਲ ਟਰੱਸਟ ਰਾਮ ਤੀਰਥ ਰੋਡ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਚੁਪਹਿਰਾ ਜਪਤਪ ਸਮਾਗਮ ਹੁੰਦਾ ਔਰ ਕਿਵੇਂ ਬਾਬਾ ਦੀਪ ਸਿੰਘ ਜੀ ਇੱਕ ਇੱਕ ਦੇ ਨਾਲ ਵਰਤਣ ਲੱਗ ਪਏ ਨੇ ਅੱਗੇ ਮਹੀਨੇ 'ਚ ਇੱਕ ਵਾਰੀ ਅਸੀਂ ਚੁਪਹਿਰਾ ਕਰਦੇ ਸਾਂ ਹਰ ਮਹੀਨੇ ਦੀ 27 ਤਰੀਕ ਨੂੰ ਉਹ 27 ਵਾਲਾ ਚੁਪਹਿਰਾ ਵੀ ਹੋਇਆ ਕਰੇਗਾ ਪਰ ਹੁਣ 4 ਚੁਪਹਿਰੇ ਹੋਰ ਨਾਲ ਬਾਪੂ ਦੀਪ ਸਿੰਘ ਜੀ ਨੇ ਸਾਡੀ ਝੋਲੀ 'ਚ ਪਾ ਦਿੱਤੇ ਮੰਨ ਲਓ ਅੱਗੇ ਕੋਈ ਇੱਕ ਚੁਪਹਿਰਾ ਕਰਦਾ ਸੀ ਆਪਣੇ ਮਨ 'ਚ ਰੱਖਦਾ ਸੀ ਕਿ ਮੈਂ 5 ਚੁਪਹਿਰਿਆਂ ਦੀ ਹਾਜ਼ਰੀ ਭਰਨੀ ਅਤੇ 5 ਮਹੀਨੇ ਲੱਗਦੇ ਸੀ ਹੁਣ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਜਿਹੜੀ ਅਰਦਾਸ 5 ਮਹੀਨਿਆਂ ਦੇ ਵਿੱਚ ਕਬੂਲ ਉਹ 5 ਹਫ਼ਤਿਆਂ ਦੇ ਵਿੱਚ ਕੰਮ ਹੋ ਜਾਣਾ ਔਰ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਭ ਨੂੰ ਪਤਾ ਜਦੋਂ ਤੁਸੀਂ 5ਵੀਂ ਭਗਤੀ ਕਰਦੇ ਹੋ ਜਦੋਂ ਚੌਂਕੜੇ ਮਾਰ ਕੇ ਬਹਿੰਦੇ ਹੋ ਮਹਾਰਾਜ ਜੀ ਦੀ ਮਿਹਰ ਦੇ ਨਾਲ ਔਰ ਚੁਪਹਿਰਾ ਜਪਤਪ ਸਮਾਗਮ ਦੇ ਵਿੱਚ ਜਦੋਂ 5 ਜਪਜੀ ਸਾਹਿਬ ਜੀ ਦੇ ਪਾਠ 2 ਚੁਪਈ ਸਾਹਿਬ ਜੀ ਦੇ ਪਾਠ 1 ਸੁਖਮਨੀ ਸਾਹਿਬ ਜੀ ਦਾ ਪਾਠ ਔਰ ਜਦੋਂ 5ਵੀਂ ਭਗਤੀ ਕਰਦੇ ਹੋ ਨਾ ਤੁਹਾਡੀ 5ਵੀਂ ਭਗਤੀ ਦਾ ਸਦਕਾ ਹੁੰਦਾ ਕੀ ਹੈ ਤੁਸੀਂ ਚੁਪਹਿਰੇ ਕੱਟਦੇ ਹੋ ਬਾਬਾ ਦੀਪ ਸਿੰਘ ਜੀ ਤੁਹਾਡੇ ਘਰਾਂ ਵਿੱਚ ਪਹੁੰਚ ਕੇ ਇੱਕ ਇੱਕ ਦੇ ਦੁੱਖਾਂ ਨੂੰ ਕੱਟਦੇ ਨੇ ਇੱਕ ਇੱਕ ਦੀ ਅਰਦਾਸ ਨੂੰ ਕਬੂਲ ਕਰਦੇ ਨੇ ਆਓ ਭਾਗਾਂ ਵਾਲਿਓ ਮੇਰੀ ਬੇਨਤੀ ਹਰ ਐਤਵਾਰ ਨੂੰ ਸਵੇਰੇ 10 ਵਜੇ ਜੋ ਰਾਮ ਤੀਰਥ ਰੋਡ ਸਾਹਿਬ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਹਰ ਐਤਵਾਰ ਨੂੰ ਸਵੇਰੇ 8 ਵਜੇ ਬੀਬੀ ਕੌਲਾਂ ਜੀ ਭਲਾਈ ਕੇਂਦਰ ਤਰਨ ਤਾਰਨ ਰੋਡ ਤੋਂ ਜੋ ਬੱਸਾਂ ਗੱਡੀਆਂ ਦਾ ਪ੍ਰਬੰਧ ਕੀਤਾ ਗਿਆ ਜਿਹੜੀਆਂ ਤੁਹਾਨੂੰ ਰਾਮ ਤੀਰਥ ਰੋਡ ਲੈ ਵੀ ਆਇਆ ਕਰਨਗੀਆਂ ਔਰ ਵਾਪਸੀ 'ਤੇ ਛੱਡ ਵੀ ਦਿਆ ਕਰਨਗੀਆਂ ਔਰ ਭੁੱਲਿਓ ਨਾ 9 ਵਜੇ ਦੇ ਕਰੀਬ ਕਰੀਬ ਸਾਰੀ ਸੰਗਤ ਨੇ ਪਹੁੰਚਣਾ ਇਹ ਨਹੀਂ ਕਿ ਚੁਪਹਿਰਾ 10 ਵਜੇ ਸ਼ੁਰੂ ਹੋਣਾ ਕੋਈ 11 ਵਜੇ ਆਵੇ ਕੋਈ 12 ਵਜੇ ਆਵੇ ਕੋਈ 1 ਵਜੇ ਨਹੀਂ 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 9 ਵਜੇ ਦੇ ਕਰੀਬ ਸਭ ਨੇ ਪਹੁੰਚ ਕੇ ਤਿਲ ਫੁੱਲ ਲੰਗਰ ਪ੍ਰਸ਼ਾਦ ਛੱਕ ਕੇ ਜਿਵੇਂ ਸਕੂਲ ਦੇ ਵਿੱਚ ਡਿਸਿਪਲਿਨ 'ਚ ਆਉਂਦੇ ਨੇ ਨਾ ਬੱਚੇ ਅਨੁਸ਼ਾਸਨ 'ਚ ਆਉਂਦੇ ਨੇ ਬਸ ਉਸੇ ਤਰ੍ਹਾਂ ਇੱਕ ਟਾਈਮ 'ਤੇ 9 ਵਜੇ ਤੱਕ ਸਭ ਨੇ ਪਹੁੰਚ ਕੇ ਜੋ ਲੰਗਰ ਪ੍ਰਸ਼ਾਦ ਛਕਣ ਤੋਂ ਬਾਅਦ ਚੌਂਕੜੇ ਮਾਰ ਕੇ ਬਹਿ ਜਾਣਾ 10 ਤੋਂ ਲੈ ਕੇ 4 ਵਜੇ ਤੱਕ ਫਿਰ ਚੁਪਹਿਰਾ ਜਪਤਪ ਸਮਾਗਮ ਦੀਆਂ ਹਾਜ਼ਰੀਆਂ ਭਰਨੀਆਂ ਔਰ ਹਰ ਐਤਵਾਰ ਬਾਬਾ ਦੀਪ ਸਿੰਘ ਜੀ ਇੱਦਾਂ ਪ੍ਰਤੱਖ ਵਰਤਣ ਲੱਗ ਪਏ ਨੇ ਸਭ ਨੂੰ ਪਤਾ ਇੱਕ ਇੱਕ ਦੇ ਬੰਧਨ ਨਹੀਂ ਕੱਟ ਰਹੇ ਇੱਕ ਇੱਕ ਨੂੰ ਕਈਆਂ ਕਈਆਂ ਦੇ ਬੰਧਨ ਕੱਟਣ ਵਾਲਾ ਬਣਾ ਰਹੇ ਨੇ ਔਰ ਐਤਵਾਰ ਦਾ ਦਿਨ ਅਸੀਂ ਕਿਉਂ ਚੁਣਿਆ ਸੋਮਵਾਰ ਵੀ ਰੱਖ ਸਕਦੇ ਮੰਗਲਵਾਰ ਵੀ ਕੋਈ ਵਾਰ ਵੀ ਰੱਖ ਸਕਦੇ ਇਹਦੇ 'ਚ ਕੋਈ ਵਹਿਮ ਭਰਮ ਨਹੀਂ ਐਤਵਾਰ ਦਾ ਦਿਨ ਤਾਂ ਕਰਕੇ ਚੁਣਿਆ ਗਿਆ ਕਿ ਛੁੱਟੀ ਦਾ ਦਿਨ ਹੁੰਦਾ ਇਹਦੇ ਵਿੱਚ ਫਿਰ ਸਾਰੇ ਪਹੁੰਚ ਸਕਦੇ ਨੇ ਆਓ ਹਰ ਐਤਵਾਰ ਨੂੰ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ ਵਹੀਰਾਂ ਕੱਤ ਕੇ ਬਾਬਾ ਦੀਪ ਸਿੰਘ ਜੀ ਦੇ ਘਰ ਬਾਬਾ ਦੀਪ ਸਿੰਘ ਚੈਰੀਟੇਬਲ ਟਰੱਸਟ
ਦਾਤਾ ਬੰਦੀ ਛੋੜ ਪਬਲਿਕ ਸਕੂਲ ਰਾਮ ਤੀਰਥ ਰੋਡ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚਿਆ ਕਰੋ। ਇਹ ਸਾਰਾ ਚੁਪਹਿਰਾ ਜਪ ਤਪ ਸਮਾਗਮ ਜੋ ਸਾਡੇ ਯੂਟਿਊਬ ਚੈਨਲ ਭਾਈ ਅਮਨਦੀਪ ਸਿੰਘ ਜੀ ਓਫੀਸ਼ੀਅਲ ਚੈਨਲ ਦੇ ਉੱਤੇ ਲਾਈਵ ਵੀ ਦਿਖਾਇਆ ਜਾਂਦਾ ਹੈ, ਇਹਦਾ ਲਾਭ ਸਾਰੇ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅਮਨਦੀਪ ਸਿੰਘ ਜੀ ਨੂੰ ਆਪ ਜੀ ਸੋਸ਼ਲ ਮੀਡੀਆ 'ਤੇ ਵੀ ਫੋਲੋ ਕਰ ਸਕਦੇ ਹੋ ਜੀ। ਭਾਈ ਸਾਹਿਬ ਦੇ ਰੋਜ਼ਾਨਾ ਦੇ ਸਮਾਗਮਾਂ ਦੀ ਜਾਣਕਾਰੀ ਅਤੇ ਆਪ ਸਵਰੋ, ਪਰਿਵਾਰ ਸਵਾਰੋ, ਸਮਾਜ ਆਪੇ ਹੀ ਸਵਰ ਜਾਏਗਾ। ਇਸ ਪ੍ਰਚਾਰ ਦਾ ਹਿੱਸਾ ਬਣਨ ਦੇ ਲਈ ਆਪ ਜੀ 7274000061 ਇਸ ਨੰਬਰ 'ਤੇ ਆਪਣਾ ਨਾਮ ਅਤੇ ਆਪਣੇ ਸ਼ਹਿਰ ਦਾ ਨਾਮ ਲਿਖ ਕੇ ਵਟਸਐਪ ਕਰੋ ਅਤੇ ਇਹ ਨੰਬਰ ਵੀ ਆਪਣੇ ਮੋਬਾਈਲ 'ਤੇ ਸੇਵ ਕਰਨ ਦੀ ਕਿਰਪਾਲਤਾ ਕਰੋ ਜੀ। ਧੰਨਵਾਦ।